मुस्कान के जरिए सारिया कुड़िया बिल पावर आ गए अलहमदुल्ला। जो नहीं भी कर रही वह भी कहते मम्मा सानू हिजाब दे। जे अगर कोई एकदम आके सानू कहे भी अपना जेवर उतार के दे दो, कोई भी अपना जेवर उतार के दे दूगा? तो असं अपना जेवर किमें उतार के दे दी है? क्योंकि जब अल्लाह सुबहाना तला ने कुरान च यह चीज़ कह दी कि यह थोड़ा जो बुरखा है थोड़ी हिफाजत करता है, तो असं अपनी हिफाजत किमें उतार दी है? हिंदू धर्म बहुत अच्छा धर्म है, ऐसी गल नहीं। जे साडे रिलेटिव ने मतलब साडे आस पड़ोस रहिंदे बहुत नाइस परसन ने, सानू तां कदे भी नहीं लग्गिया। साडियां दिवालियां ते इदां तां सांझियां ने इत्थे वी जरूर सर। दिवाली दे दिन साडे घर मिठाइयां हुंदियां ने, ईद दे दिन असीं नॉन मुस्लिम दे घर मिठाइयां लैके जांदे। ईवन कि असीं लोहड़ी दिवाली असीं इकट्ठे मनाउंदे आं, इकट्ठे बैठदे आं, उहनां दे फंक्शन च असीं उहनां नूं अटेंड करदे आं। बहादरी नाल लड़के ओ गुंडियां दा मुकाबला कीता, पर मैं गुंडियां नूं मुबारकबाद दे रही हां क्योंकि ओ गुंडियां ने साडी जिहड़ी मां बाप दी ड्यूटी सी, जिहड़े असीं पेरेंट्स अपने बच्चें दी तरबियत कर रहे, साडे बच्चें दी तरबियत हो गई, साडे नस्लां सुधर जाणगियां। सर डिमांड असीं पूरी करन दी कोशिश कर रहे हां, डिमांड बहुत ज्यादा वध गई है। सलाम नमस्ते सत श्री अकाल, हकीकत टीवी पंजाबी देख रहे साडे सारे दर्शकां दा स्वागत, मैं हां कासिफ फारूकी। अज असीं शहर मलेरकोटला दे विच मौजूद हां क्योंकि शहर मलेरकोटला दे विच अज ताज़ा ताज़ा जिहड़ा रोस प्रदर्शन है, जिहड़ा कर्नाटका हिजाब मामले दे विच जिहड़ा मुस्कान नूं लैके जिहड़ा रोस प्रदर्शन सी ओह होया है, जिस तों बाद अज शहर मलेरकोटला दे विच जिहड़े बुरके नूं हिजाब नूं लैके जिहड़े बड़े हालात ने, बड़े असीं कह लईए कि खुशगवार बने हुए ने, व्यापारी बड़े खुश ने। इस वेले असीं तुहाडियां तस्वीरां है जिहड़ियां तुहानूं दिखा रहे हैं, इस वेले असीं नैशनल दुपट्टा हाउस छोटा चौंक पहुंचे हुए हां, जिथे बुरके और हिजाब ने जिहड़े ओ मिलदे ने। तुहानूं अज दस्सांगे वड्डी गिणती दे विच जिहड़े औरतां ने मुसलमान भाईचारे दीआं आप मुहारे सामने आ रही ने तस्वीरां, तुहानूं इस वेले असीं दिखा दिंदे आ लाइव तस्वीरां ने। काफी गहमा गहमी वाला जिहड़ा इस वेले माहौल है होया होया। मिस्टर बत्ता ओ शख्स ने जिन्हां ने अज प्रोटेस्ट वेले भी वड्डी गिणती दे विच मुफ्त दे विच जिहड़े हिजाब और बुरकियां दा जिहड़ा उत्थे लंगर भी असीं कह सकदे आ कि उहनां ने लगाया उत्थे। सो ये तस्वीर थानू असीं दिखा दिंदे आ लाइव तस्वीर ने। इस वेले बुरकियां नूं लैण लई हिजाबां दे लई वड्डी भीड़ है जिहड़ी ओह नैशनल दुपट्टा हाउस वाले मिस्टर बत्ता होरां कोल असीं गलबात करन दी कोशिश करदे आ, समझण दी कोशिश करांगे। बत्ता जी बड़ी रौनकां ला रखियां ने, बड़े जिहड़े बुरके ने और हिजाब ने वड्डी गिणती दे विच जिहड़ियां मुसलमान भाईचारे दीआं औरतां कुड़ियां ते नौजवान बच्चियां आ रहियां ने, किन्नी क डिमांड है, पूरी हो रही है? जी सर सब तो पहले अस्सलाम वालेकुम। सर डिमांड असी पूरी करने की कोशिश कर रहे हैं, डिमांड बहुत ज्यादा बढ़ गई है। की कारण मान लो? कारण यही है जो अज तो 3-4 दिन पहले एक होया है प्रोटेस्ट कर्नाटका दे विच, जिथे कि एक बच्चे नाल होया जो भी जिसने अल्लाह अकबर का नारा लगाया, उस तो बाद ये सारा प्रोसेस स्टार्ट होया। अच्छा। अच्छा। हर कोई कह रहा है कि सानू बुरका चाहिए, सानू स्टॉल चाहिए, सानू हिजाब चाहिए। अच्छा। असी अपना बुरका पाके रखना है, हिजाब कवर करके रखना है, सानू इस चीज की बहुत नेसेसरी नीड है। आप मुहारे कुड़ी इस तो पहला कदे देखी सी भी इतनी सारी बुरके लैण वाले हिजाब लैण वाले जिहड़े तुहाडे कोल गाहक कस्टमर आउण? नहीं सर हुण थोड़ा फर्क पिया, वधिया, इंक्रीज होया, पहले नालों होर ज्यादा इंक्रीज होया। हर कोई कह रहा है कि असी लेना है लेना है लेना है। और देखो तुसी अपने पेरेंट्स दे नाल लोग आ रहे हैं इत्थे कस्टमर, बाकी अज जो असी करिया ओह तुहानूं पता ही होना है। उस तो बाद साडे कोल दुकान दे उपर काफी रश वध गया। जी सो ये तस्वीरां ने जिहड़ी तुहानूं दिखा रहे हैं ਇਹ ਸਨ ਮਿਸਟਰ ਬੱਤਾ ਜਿਨ੍ਹਾਂ ਨੇ ਕਿਹਾ ਕਿ ਅੱਜ ਦੇ ਜਿਹੜੇ ਹਾਲਾਤ ਨੇ ਬਦਲਦੇ ਹਾਲਾਤਾਂ ਦੇ ਵਿੱਚ ਜਿਹੜੀ ਹਿਜਾਬ ਦੀ ਔਰ ਬੁਰਕੇ ਦੀ ਜਿਹੜੀ ਡਿਮਾਂਡ ਆ ਉਹ ਕਾਫੀ ਵਧੀਆ, ਕੁਝ ਕੁ ਸਾਡੀਆਂ ਭੈਣਾਂ ਨੇ ਇੱਥੇ ਔਰ ਕੁਝ ਕੁ ਸਾਡੀਆਂ ਬਜ਼ੁਰਗ ਮਾਤਾਵਾਂ ਵੀ ਨੇ ਜਿਹੜੀਆਂ ਇਸ ਵੇਲੇ ਤੇ ਬੁਰਕਾ ਦੇਖ ਰਹੀਆਂ ਨੇ, ਪਸੰਦ ਕਰ ਰਹੀਆਂ ਨੇ। ਅਸਲਾਮ ਵਾਲੇਕੁਮ। ਵਾਲੇਕੁਮ ਅਸਲਾਮ। ਕੀ ਨਾਂ ਜੀ ਤੁਹਾਡਾ? ਅਖਤਰੀ ਸੁਲਤਾਨਾ। ਅੱਛਾ ਅਖਤਰੀ ਜੀ ਤੁਸੀਂ ਇੱਥੇ ਬੁਰਕੇ ਬੜੇ ਗੌਰ ਨਾਲ ਦੇਖ ਰਹੇ ਹੋ ਸਾਰੇ, ਤੁਹਾਨੂੰ ਕੀ? ਜੀ ਜੀ ਅਸੀਂ ਹਿਜਾਬ ਪਹਿਨਦੇ ਹਾਂ। ਅੱਛਾ ਜੀ। ਸ਼ੁਰੂ ਤੋਂ ਹੀ ਪਹਿਨਦੇ ਹਾਂ, ਇਹ ਸਾਡਾ ਫੰਡਾਮੈਂਟਲ ਰਾਈਟ ਹੈ। ਹਿਜਾਬ ਜੀ ਹਰ ਧਰਮ ਚ ਪਰਦਾ ਜ਼ਰੂਰੀ ਹੈ ਜੀ, ਹਰ ਧਰਮ ਚ ਹੈ ਪਰਦਾ। ਅੱਛਾ। ਇਸਲਾਮ ਚ ਹੀ ਨਹੀਂ ਹੈ, ਹਿੰਦੂਇਜ਼ਮ ਚ ਵੀ ਹੈ, ਜੈਨਿਜ਼ਮ ਚ ਵੀ ਹੈ, ਈਸਾਈਅਤ ਚ ਵੀ ਹੈ, ਹਰ ਮਜ਼ਹਬ ਚ ਪਰਦਾ ਹੈ, ਇਸਲਾਮ ਚ ਵੀ ਹੈ। ਜੀ ਜੀ। ਤੇ ਪਰ ਜਿਸ ਤਰੀਕੇ ਨਾਲ ਕਰਨਾਟਕਾ ਦੇ ਵਿੱਚ ਮੁਸਕਾਨ ਨੂੰ ਟੀਜ਼ ਕੀਤਾ ਗਿਆ, ਉਹਨੂੰ ਤੰਗ ਕੀਤਾ ਗਿਆ, ਨਾਰੇ ਬੁਲੰਦ ਕੀਤੇ ਗਏ,
प्रायोजित जिहड़े स्पॉन्सर्ड गुंडियां वालों असीं स्पॉन्सर्ड गुंडियां वालों कहोंगे बच्चियां दे उत्ते किन्ना असर होया है बच्चे हौसले बहुत ज्यादा हौसले च आईयां साडियां बच्चियां उल्टा हौसले च आईयां हां जी हौसले च आईयां ने ते हुण ओह तां अपना राइट समझ रहीयां ने साडा फंडामेंटल राइट है इह पर्दा इस मैनूं लगदा कि इस घटना तों बाद उहनां नूं पता लग्गिया हिजाब दे फायदे जरूर पता लग्गे बहुत ज्यादा फायदे ने जी असीं अपने आप नूं महफूज समझदे हां इहदे च पर्दे च ਬੱਚੀਆਂ ਕੀ ਕਹਿੰਦੀਆਂ ਨੇ ਤੁਸੀਂ ਇੱਥੇ ਬੁਰਕੇ ਕਿਹਦੇ ਵਾਸਤੇ ਲੈਣ ਆਏ ਹੋ ਸਾਡੀਆਂ ਬੱਚੀਆਂ ਪਹਿਨਦੀਆਂ ਨੇ ਜੀ ਅਸੀਂ ਵੀ ਪਹਿਨਦੇ ਆ ਸਾਡੀਆਂ ਬੱਚੀਆਂ ਵੀ ਪਹਿਨਦੀਆਂ ਨੇ ਜੀ ਜੀ ਕੁਝ ਹੋਰ ਇੱਥੇ ਲੇਡੀਜ਼ ਹੈਗੀ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਆ ਤੁਹਾਡਾ ਕੀ ਨਾਮ ਹੈ ਸ਼ਗੁਫਤਾ ਤੁਸੀਂ ਇੱਥੇ ਹਿਜਾਬ ਲੈਣ ਆਏ ਹੋ ਅੱਛਾ ਹਿਜਾਬ ਲੈਣ ਆਏ ਇਸ ਤੋਂ ਪਹਿਲਾਂ ਵੀ ਤੁਸੀਂ ਹਿਜਾਬ ਕਰਦੇ ਹੋ ਹਾਂਜੀ ਛੋਟੀ ਸਿਸਟਰ ਮੰਗਦੀ ਸੀ ਜਿੱਦ ਕਰਦੀ ਹੈ ਵੀ ਮੈਨੇ ਵੀ ਲੈਣਾ ਹੈ ਅੱਛਾ ਇਸ ਕਰਕੇ ਉਹਦੇ ਵਾਸਤੇ ਵੀ ਲੈਣਾ ਹੈ ਇਸ ਤੋਂ ਪਹਿਲਾਂ ਉਹ ਲੈਂਦੀ ਨਹੀਂ ਸੀ ਨਹੀਂ ਬਿਲਕੁਲ ਵੀ ਨਹੀਂ ਜਦੋਂ ਉਹਨਾਂ ਨੇ ਦੇਖਿਆ ਉਸ ਤੋਂ ਬਾਅਦ ਲੈਣਾ ਸ਼ੁਰੂ ਕੀਤਾ ਉਹਨੇ ਅੱਛਾ ਕਰਨਾਟਕਾ ਮਾਮਲੇ ਤੋਂ ਬਾਅਦ ਜੀ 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 ਹੋਰ ਵੀ ਤੁਹਾਡੀਆਂ ਜਿਹੜੀਆਂ ਸਹੇਲੀਆਂ ਨੇ ਤੁਹਾਡੀਆਂ ਸੰਗਣਾ ਸਾਥਣਾ ਨੇ ਉਹ ਵੀ ਹਿਜਾਬ ਕਰਦੀਆਂ ਨੇ ਅੱਜ ਤੱਕ ਅੱਛਾ ਇੱਕ ਗੱਲ ਦੱਸੋ ਖਾਸ ਕਰਕੇ ਮੇਨਸਟ੍ਰੀਮ ਮੀਡੀਆ ਦੇ ਵਿੱਚ ਕੁਝ ਜਿਹੜੀਆਂ ਐਂਕਰਸ ਨੇ ਉਹ ਚੀਖ ਚੀਖ ਕੇ ਕਹਿ ਰਹੀਆਂ ਨੇ ਚਾਹੇ ਉਹ ਕਿਸੇ ਵੀ ਧਰਮ ਨਾਲ ਸੰਬੰਧਿਤ ਹੋਣ ਉਹਨਾਂ ਦਾ ਕਹਿਣਾ ਹੈ ਕਿ ਇਹ ਗੁਲਾਮੀ ਦਾ ਪ੍ਰਤੀਕ ਹੈ ਤੁਹਾਨੂੰ ਲੱਗਦਾ ਹੈ ਕਿ ਗੁਲਾਮੀ ਦਾ ਪ੍ਰਤੀਕ ਹੈ ਜਿਹੜਾ ਹਿਜਾਬ ਹੈ ਨਹੀਂ ਤੁਸੀਂ ਆਪਣੀ ਮਰਜ਼ੀ ਨਾਲ ਤੁਹਾਨੂੰ ਕਦੇ ਕਿਸੇ ਤੁਹਾਡੇ ਘਰਦਿਆਂ ਨੇ ਤੁਹਾਡੇ ਪਿਓ ਨੇ ਤੁਹਾਡੇ ਵੱਡੇ ਭਰਾ ਨੇ ਜਾਂ ਤੁਹਾਡੇ ਕਿਸੇ ਰਿਸ਼ਤੇਦਾਰਾਂ ਨੇ ਕਦੇ ਤੁਹਾਨੂੰ ਕਿਹਾ ਪਰਸਨਲੀ ਵੀ ਤੁਸੀਂ ਹਿਜਾਬ ਕਰਨਾ ਨਹੀਂ ਜੀ ਸਾਨੂੰ ਸ਼ੁਰੂ ਤੋਂ ਹੀ ਲੈਂਦੇ ਆ ਹੋਰ ਸਾਨੂੰ ਦੇਖ ਕੇ ਛੋਟੇ ਬੱਚੇ ਵੀ ਲੈ ਰਹੇ ਨੇ ਤੇ ਇਸ ਤੋਂ ਬਾਅਦ ਹੁਣ ਸਾਰੇ ਹੋਰ ਬੇਟੀਆਂ ਨੇ ਜਿਹੜੀਆਂ ਉਹ ਵੀ ਲੈਣ ਨੂੰ ਚਾਹੁੰਦੀਆਂ ਨੇ ਵੀ ਸਾਨੂੰ ਲੈ ਕੇ ਦਿਓ ਇਸ ਕਰਕੇ ਉਹਨਾਂ ਵਾਸਤੇ ਵੀ ਲੈਣਾ ਆ ਜੀ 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 ਸੋ ਇਹ ਜਿਹੜੀ ਤਸਵੀਰਾਂ ਇਸ ਵੇਲੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਨੈਸ਼ਨਲ ਦੁਪੱਟਾ ਹਾਊਸ ਦੇ ਕੋਲ ਅਸੀਂ ਪਹੁੰਚੇ ਹਾਂ ਕੁਝ ਹੋਰ ਔਰਤ ਵਰਗ ਇੱਥੇ ਹੈਗਾ ਹੈ ਜਿਹੜਾ ਇਸ ਵੇਲੇ ਅਸਲਾਮ ਅਲੈਕੁਮ ਹਾਂਜੀ ਤੇ ਤੁਸੀਂ ਬੁਰਕੇ ਦੇ ਵਿੱਚ ਆਲਰੇਡੀ ਤੁਸੀਂ ਨਿਕਾਬ ਕਰਦੇ ਹੋ ਹਿਜਾਬ ਕਰਦੇ ਹੋ ਬੁਰਕਾ ਤੁਸੀਂ ਪਾਇਆ ਹੋਇਆ ਕਿਸੇ ਤਰ੍ਹਾਂ ਦਾ ਕੋਈ ਕਦੇ ਪ੍ਰੈਸ਼ਰ ਤੁਹਾਡੇ ਤੇ ਬਣਿਆ ਪਰਿਵਾਰ ਦਾ ਜਿਹੜੇ ਲੋਕ ਕਹਿ ਰਹੇ ਨੇ ਕਿ ਜੀ ਬੜਾ ਪ੍ਰੈਸ਼ਰ ਹੁੰਦਾ ਮੁਸਲਮਾਨ ਔਰਤਾਂ ਦੇ ਉੱਤੇ ਮੁਸਲਮਾਨ ਕੁੜੀਆਂ ਦੇ ਉੱਤੇ ਨਹੀਂ ਜੀ ਸਾਡੇ ਕੋਲ ਕੋਈ ਪ੍ਰੈਸ਼ਰ ਨਹੀਂ ਅਸੀਂ ਤਾਂ ਇਸ ਨੂੰ ਆਪਣਾ ਬੁਨਿਆਦੀ ਹੱਕ ਸਮਝਦੇ ਹਾਂ ਕਿਉਂਕਿ ਇਹ ਰੱਬ ਦਾ ਫਰਮਾਨ ਵੀ ਆ ਕੁਰਾਨ ਦੇ ਵਿੱਚ ਆਇਆ ਕਿ ਨਬੀ ਸੱਲੱਲਾਹੁ ਅਲੈਹਿ ਵਸੱਲਮ ਨੂੰ ਮੁਖਾਤਿਬ ਕਰਕੇ ਕਿਹਾ ਗਿਆ ਹੈ ਇਹ ਨਬੀ ਸੱਲੱਲਾਹੁ ਅਲੈਹਿ ਵਸੱਲਮ ਆਪਣੀਆਂ ਬੀਬੀਆਂ ਨੂੰ ਆਪਣੀਆਂ ਬੇਟੀਆਂ ਨੂੰ ਤੇ ਅਹਿਲ ਇਮਾਨ ਦੀਆਂ ਔਰਤਾਂ ਨੂੰ ਸਭ ਨੂੰ ਕਹਿ ਦਿਓ ਕਿ ਆਪਣੇ ਉੱਪਰ ਚਾਦਰਾਂ ਲਟਕਾ ਲੈਣ ਇਹ ਜ਼ਿਆਦਾ ਬਿਹਤਰ ਤਰੀਕਾ ਹੈ ਇਹ ਥੋੜੀ ਪਹਿਚਾਨ ਵੀ ਆ ਤੇ ਤੁਸੀਂ ਸਦਾਈਆਂ ਵੀ ਨਹੀਂ ਜਾਵੋਗੀਆਂ ਥੋੜਾ ਰੱਬ ਤੁਹਾਨੂੰ ਮਾਫ ਕਰਨ ਵਾਲਾ ਵੀ ਆ ਤੇ ਤੁਹਾਡੇ ਪਰ ਰਹਿਮ ਕਰਨ ਵਾਲਾ ਵੀ ਆ ਦੇਖੋ ਜਿਹੜਾ ਬੁਰਕਾ ਏ ਪਰਦਾ ਏ ਸਾਡਾ ਹਿਜਾਬ ਆ ਇਹ ਸਾਡੇ ਕਹਿੰਦੇ ਨੇ ਦੇਖੋ ਇੱਕ ਇਬਾਦਤ ਵੀ ਆ ਇਹ ਸਾਡੀ ਹਿਫਾਜ਼ਤ ਵੀ ਆ ਇਹ ਸਾਡੇ ਕਹਿੰਦੇ ਨੇ ਸਾਡਾ ਜ਼ੇਬਰ ਵੀ ਆ ਜੇ ਅਗਰ ਕੋਈ ਇੱਕਦਮ ਆ ਕੇ ਸਾਨੂੰ ਕਹੇ ਵੀ ਆਪਣਾ ਜ਼ੇਬਰ ਉਤਾਰ ਕੇ ਦੇ ਦੋ ਤਾਂ ਕੋਈ ਵੀ ਆਪਣਾ ਜ਼ੇਬਰ ਉਤਾਰ ਕੇ ਦੇ ਦੂਗਾ ਤਾਂ ਅਸੀਂ ਆਪਣਾ ਜ਼ੇਬਰ ਕਿਵੇਂ ਉਤਾਰ ਕੇ ਦੇ ਦਈਏ ਕਿਉਂਕਿ ਜਦ ਅੱਲਾਹ ਸੁਭਾਨਾ ਤਾਲਾ ਨੇ ਕੁਰਾਨ ਚ ਇਹ ਚੀਜ਼ ਕਹਿ ਦਿੱਤੀ ਕਿ ਇਹ ਥੋੜਾ ਜਿਹੜਾ ਬੁਰਖਾ ਹੈ ਥੋੜੀ ਹਿਫਾਜ਼ਤ ਕਰਦਾ ਹੈ ਤਾਂ ਅਸੀਂ ਆਪਣੀ ਹਿਫਾਜ਼ਤ ਕਿਵੇਂ ਉਤਾਰ ਦਈਏ ਇਹਦੇ ਨਾਲ ਸਾਡੇ ਅੰਦਰ ਕੌਨਫੀਡੈਂਸ ਆਉਂਦਾ ਤੇ ਅਸੀਂ ਦੇਖੋ ਇਸ ਚੀਜ਼ ਨੂੰ ਇੱਕ ਬੰਦਿਸ਼ ਨਹੀਂ ਸਮਝਦੇ ਇਸ ਚੀਜ਼ ਨੂੰ ਇਸ ਬੁਰਖੇ ਨੂੰ ਆਪਣੇ ਆਪ ਨੂੰ ਬੁਰਖਾ ਪਹਿਨ ਕੇ ਆਪਣੇ ਆਪ ਨੂੰ ਅਸੀਂ ਬਿਲਕੁਲ ਬਿਲਕੁਲ ਆਜ਼ਾਦ ਸਾਡੀ ਸੋਚਾਂ ਨੂੰ ਵੀ ਕਹਿੰਦੇ ਨੇ ਬੰਨਦਾ ਨਹੀਂ ਬੁਰਖਾ ਬਿਲਕੁਲ ਅੱਛਾ ਸਾਨੂੰ ਫੀਲ ਹੁੰਦਾ ਹੈ ਬੁਰਖਾ ਪਹਿਨ ਕੇ ਅਲਹਮਦੁਲਿਲਾ ਤੇ ਸਾਡੀਆਂ ਬੱਚਿਆਂ ਦੇ ਅੰਦਰ ਵੀ ਇਹ ਕਰੇਜ਼ ਪੈਦਾ ਹੋਇਆ ਹੈ ਕਿ ਉਹ ਵੀ ਇਸ ਚੀਜ਼ ਨੂੰ ਆਪਣੇ ਅੰਦਰ ਬੁਰਖਾ ਲੈਣ ਹਿਜਾਬ ਕਰਨ ਤੇ ਸਾਨੂੰ ਅੱਛਾ ਲੱਗ ਰਿਹਾ ਇਸ ਚੀਜ਼ ਬਾਰੇ ਇਹ ਕਰਨਾਟਕਾ ਘਟਨਾ ਦਾ ਹੀ ਅਸਰ ਹੈ ਕਿ ਇੰਨੀ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਔਰਤਾਂ ਨੇ ਕੁੜੀਆਂ ਨੇ ਆਪ ਮੁਹਾਰੇ ਨਿਕਲ ਕੇ ਹਿਜਾਬ ਬੁਰਕੇ ਨੂੰ ਜਿਹੜਾ ਪਹਿਲ ਦੇ ਰਹੀਆਂ ਨੇ ਬਿਲਕੁਲ ਉਹ ਬੱਚੀ ਨੂੰ ਦੇਖੋ ਬੱਚੀ ਦੇ ਅੰਦਰ ਕੌਨਫੀਡੈਂਸ ਹਾਲਾਂਕਿ ਉਹਦੇ ਇਕੱਲੀ ਬੱਚੀ ਸੀ ਰੱਬ ਨੇ ਉਹਦੇ ਅੰਦਰ ਇੰਨਾ ਜ਼ਿਆਦਾ ਹੌਸਲਾ ਦਿੱਤਾ ਕਿ ਉਸ ਬੱਚੀ ਨੇ ਕਹਿੰਦੇ ਨੇ ਉਹਨਾਂ ਦੇ ਅੰਦਰ ਜੋ ਜੈ ਸ਼੍ਰੀ ਰਾਮ ਦੇ ਨਾਰੇ ਸੁਣ ਕੇ ਵੀ ਅੱਲਾਹੁ ਅਕਬਰ ਦਾ ਨਾਰਾ ਨਹੀਂ ਛੱਡਿਆ ਕਿਉਂਕਿ ਉਹਨੂੰ ਇਹ ਚ ਪਹਿਚਾਨ ਸੀ ਕਿ ਅਗਰ ਮਦਦ ਆਈ ਤਾਂ ਮੇਰੇ ਰੱਬ ਦੀ ਤਰਫ ਤੋਂ ਹੀ ਆਊਗੀ ਤੁਹਾਨੂੰ ਲੱਗਦਾ ਕਿ ਜਿੰਨੀ ਇੱਜ਼ਤ ਮੁਸਕਾਨ ਖਾਨ ਨੂੰ ਮਿਲੀ ਹੈ ਤੇ ਅੱਜ ਤੱਕ ਮੈਨੂੰ ਲੱਗਦਾ ਹੈ ਕਿ ਸ਼ਾਇਦ ਹੀ ਇੰਨੀ ਇੱਜ਼ਤ ਹੈ ਜਿਹੜੀ ਮਿਲੀ ਹੋਵੇ ਕਿਸੇ ਨਹੀਂ ਦੇਖੋ ਇਹ ਇੱਜ਼ਤ ਦੇਖੋ ਸਿਰਫ ਦੰਦਾ ਹੈ ਅੱਲਾਹ ਤਾਲਾ ਜਦ ਅਸੀਂ ਅੱਲਾਹ ਤਾਲਾ ਦੇ ਹੁਕਮ ਨੂੰ ਮੰਨਾਂਗੇ ਤਾਂ ਇਨਸ਼ਾਅੱਲਾ ਅੱਲਾਹ ਸੁਭਾਨਾ ਤਾਲਾ ਉਸ ਇਨਸਾਨ ਨੂੰ ਇੱਜ਼ਤ ਦਿੰਦੇ ਨੇ ਜੀ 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 ਕੁਝ ਹੋਰ ਇੱਥੇ ਔਰਤਾਂ ਹੈਗੀ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਕੇ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਨਾ ਜੀ ਤੁਹਾਡਾ ਮੇਰਾ ਨਜਮਾ ਅੱਛਾ ਨਜਮਾ ਜੀ ਤੁਸੀਂ ਇੱਥੇ ਕੀ ਕਰਨ ਆਏ ਹੋ ਦੁਪੱਟੇ ਲੈਣ ਆਏ ਹੋ ਹਿਜਾਬ ਲੈਣ ਆਏ ਹੋ ਬੁਰਕੇ ਲੈਣ ਆਏ ਅਸੀਂ ਹਿਜਾਬ ਲੈਣ ਆਏ ਆ ਵੈਸੇ ਮੇਰੀਆਂ ਬੇਟੀਆਂ ਮਾਸ਼ਾਅੱਲਾ ਹਿਜਾਬ ਕਰਦੀਆਂ ਨੇ ਔਰ ਹੁਣ ਉਹ ਕਹਿੰਦੇ ਸਾਨੂੰ ਅੱਛੇ ਕਲਰਫੁਲ ਲਿਆ ਕੇ ਦਿਓ ਤਾਂ ਕਿ ਹੋਰ ਬੱਚਿਆਂ ਚ ਕਰੇਜ ਆਵੇ ਕਿਉਂਕਿ ਜਿਹੜਾ ਸਾਡਾ ਕਨਸਟੀਟਿਊਸ਼ਨ ਹੈ ਉਹਦੇ ਵਿੱਚ ਵੀ ਸਾਨੂੰ ਧਾਰਾ 14 ਦੇ ਵਿੱਚ ਕਿਹਾ ਗਿਆ ਵੀ ਜਿਹੜਾ ਮਤਲਬ ਲਾ ਹੈ ਸਾਰਿਆਂ ਦੇ ਇਕੁਅਲ ਹੈ ਔਰ ਧਾਰਾ 28 ਦੇ ਵਿੱਚ ਐਕਟ 28 ਦੇ ਵਿੱਚ ਵੀ ਇਹੀ ਕਿਹਾ ਗਿਆ ਵੀ ਸਾਨੂੰ ਰਿਲੀਜਨ
आजादी है, असी जो भी साड़ी धार्मिक प्रैक्टिस है असी खुलेआम कर सकते हैं, सानू कोई नहीं रोक सकता। साडे प्यारे नबी सल्लल्लाहु अलैहि वसल्लम ने भी ही फरमाया हर धर्म नू मनण वालियां औरतां दे विच एक खास सिफत हुंदी है, एक खास उहनां दी पहचान हुंदी है। ਉਹ ਸਾਡੀ ਮੁਸਲਮਾਨ ਔਰਤਾਂ ਦੇ ਵਿੱਚ ਉਹਨਾਂ ਦੀ ਖਾਸ ਸਿਫਤ ਔਰ ਉਹਨਾਂ ਦੀ ਖਾਸ ਪਹਿਚਾਨ ਉਹਨਾਂ ਦੀ ਸ਼ਰਮੋ ਹੈ। ਇਹ ਜਿਹੜਾ ਸਾਡਾ ਹਿਜਾਬ ਹੈ, ਸਿਰਫ ਫਰਦ ਹੈ, ਇਹ ਸਾਡੀ ਖਾਸ ਸਿਫਤ ਹੈ। ਵੈਸੇ ਤਾਂ ਦੇਖੀ ਜਾਈਏ ਵੀ ਕੋਈ ਪੋਲੀਟੀਕਲ ਗੇਮ ਹੈ, ਇਹ ਕੋਈ ਵੱਡੀ ਉਹ ਗੱਲ ਨਹੀਂ। ਇੱਕ ਇੱਕ ਇਸ਼ੂ ਬਣਾਇਆ ਜਾ ਰਿਹਾ ਕਿ ਆਪਾਂ ਦੇਖ ਰਹੇ ਹਾਂ ਵੀ ਇਲੈਕਸ਼ਨ ਚੱਲ ਰਹੇ ਨੇ, ਉਹਨੂੰ ਇੱਕ ਸਿਆਸੀ ਮੁੱਦਾ ਬਣਾਇਆ ਜਾ ਰਿਹਾ। ਪਰ ਵੈਸੇ ਤਾਂ ਉਹ ਇੱਕ ਸਾਡੀ ਇੱਕ ਬੱਚੀ ਨੇ ਦਿਖਾਤਾ, ਇਹ ਜਿਹੜਾ ਸਾਡਾ ਪਰਦਾ ਹੈ ਸਾਨੂੰ ਮਜ਼ਬੂਤ ਬਣਾਉਂਦਾ, ਸਾਨੂੰ ਸ਼ੇਰ ਬਣਾਉਂਦਾ। ਤੁਸੀਂ ਦੇਖਿਆ ਹੋਊਗਾ ਜਿਹੜੀ ਵੀਡੀਓ ਵਾਇਰਲ ਹੋਈਆਂ ਨੇ, ਉਹਨਾਂ ਵਿੱਚ ਇੱਕ ਸ਼ੇਰ ਦਿਖਾਇਆ ਜਾਂਦਾ ਵੀ ਕਿਸ ਤਰ੍ਹਾਂ ਭੇੜੀ ਉਹਦੇ ਪਿੱਛੇ ਫਿਰਦੇ ਨੇ, ਉਹ ਸ਼ੇਰ ਦੀ ਇਸ ਤਰ੍ਹਾਂ ਗਰਜ ਕੇ ਅੱਲਾਹੁ ਅਕਬਰ ਕਹਿ ਕੇ ਅੱਲਾਹ ਦੀ ਮਦਦ ਮੰਗ ਕੇ ਉਹਨਾਂ ਵਿੱਚੋਂ ਨਿਕਲ ਜਾਂਦੀ ਹੈ। ਤੁਹਾਨੂੰ ਲੱਗਦਾ ਕਿ ਜਿਹੜੀ ਇੰਨੀ ਜਿਹੜੀ ਅਸੀਂ ਕਹਿ ਲਈਏ ਕਿ ਪਾਵਰ ਕਹਿ ਲਈਏ ਜਾਂ ਇੰਨਾ ਹੌਸਲਾ ਕਹਿ ਲਈਏ ਮੁਸਕਾਨ ਦੇ ਵਿੱਚ ਬੁਰਕੇ ਕਰਕੇ ਸੀ? ਉਹ ਸ਼ੁਰੂ ਤੋਂ ਨਮਾਜ਼ੀ ਪਰਹੇਜ਼ਗਾਰ ਹੈ। ਔਰ ਸੈਕਿੰਡ ਗੱਲ ਇਹ ਹੈ ਕਿ ਸਾਡੀਆਂ, ਮੈਂ ਬੱਚਿਆਂ ਨੂੰ ਤੁਹਾਡੇ ਮੀਡੀਆ ਦੇ ਥਰੂ ਅਪੀਲ ਕਰੂੰਗੀ ਸਾਰੀਆਂ ਬੱਚਿਆਂ ਨੂੰ ਵੀ ਉਹ ਜਿਹੜੇ ਕੁਰਾਨ ਨੂੰ ਤਰਜਮੇ ਨਾਲ ਤਫਸੀਰ ਨਾਲ ਪੜ੍ਹਨ, ਕਿਉਂਕਿ ਜਦੋਂ ਮੈਂ ਪਰਦਾ ਕਰਨਾ ਸ਼ੁਰੂ ਕੀਤਾ ਸਾ, ਮੈਂ ਆਫਟਰ ਮੈਰਿਜ ਕੀਤਾ ਸਾ, ਮੈਂ ਵੀ ਜਦੋਂ ਕੁਰਾਨ ਦੀ ਡਿਟੇਲ ਪੜ੍ਹੀ ਤੇ ਸ਼ਰੀਫ ਪੜ੍ਹੀ, ਉਸ ਦਿਨ ਮੇਰਾ ਦਿਲ ਕੰਬ ਗਿਆ ਸਾ, ਮੇਰੇ ਰੱਬ ਦਾ ਹੁਕਮ ਕੀ ਹੈ, ਅਸੀਂ ਕਿਸ ਤਰ੍ਹਾਂ ਰਹਿ ਰਹੇ ਹਾਂ। ਉਸ ਤੋਂ ਬਾਅਦ ਮੈਨੇ ਆਪਣੇ ਸ਼ੌਹਰ ਤੋਂ ਇਜਾਜ਼ਤ ਲੈ ਕੇ ਪਰਦਾ। ਪਰ ਅੱਜ ਕੱਲ੍ਹ ਦੀ ਜਿਹੜੀ ਕੁੜੀਆਂ ਹੈਗੀਆਂ ਨੇ ਉਹ ਪਰਦੇ ਤੋਂ ਹਿਜਾਬ ਨੂੰ, ਬਹੁਤ ਸਾਰੀਆਂ ਕੁੜੀਆਂ ਇੱਦਾਂ ਦੀਆਂ ਵੀ ਨੇ ਜਿਹੜੀਆਂ ਕਹਿੰਦੇ ਨੇ ਕਿ ਜੀ ਪਰਦਾ ਤੇ ਬੜੀ ਪੁਰਾਣੀ ਮਾਨਸਿਕਤਾ ਦੀ ਜਿਹੜੀ ਨਿਸ਼ਾਨੀ ਹੈਗੀ ਆ, ਗੁਲਾਮੀ ਦਾ ਪ੍ਰਤੀਕ ਹੈਗਾ। ਨਹੀਂ, ਗੁਲਾਮੀ ਕੋਈ ਨਹੀਂ, ਅਸੀਂ ਆਜ਼ਾਦ ਫੀਲ ਕਰ ਰਹੇ ਹਾਂ ਇਹਦੇ ਵਿੱਚ, ਅਸੀਂ ਫਰੀਡਮ ਫੀਲ ਕਰ ਰਹੇ ਹਾਂ, ਆਪਣੇ ਆਪ ਨੂੰ ਸਿਕਿਓਰ ਫੀਲ ਕਰ ਰਹੇ ਹਾਂ। ਉਹ ਜਿਹੜੇ ਮਾਡਰਨ ਆਪਣੇ ਆਪ ਨੂੰ ਕਹਾਉਂਦੇ ਨੇ ਕੁੜੀਆਂ, ਉਹ ਨਾਦਾਨ ਨੇ, ਉਹਨਾਂ ਨੂੰ ਇਲਮ ਨਹੀਂ। ਅਮਲ ਬੰਦਾ ਉਦੋਂ ਕਰੂਗਾ ਜਦੋਂ ਉਹਦੇ ਵਿੱਚ ਇਲਮ ਹੋਊਗਾ। ਜਿਸ ਤਰ੍ਹਾਂ ਸਾਡੀਆਂ ਬੱਚਾ ਕੁਰਾਨ ਨੂੰ ਪੜ੍ਹਨਗੇ, ਸਟੱਡੀ ਕਰਨਗੀਆਂ, ਆਪਣੇ ਹਿਸਟਰੀ ਨੂੰ ਪੜ੍ਹਨਗੀਆਂ, ਉਸ ਦੇ ਮੁਤਾਬਕ ਉਹ ਇਸ ਦੇ ਉੱਪਰ ਪਾਬੰਦ ਹੋਣਗੀਆਂ, ਉਹ ਇਸ ਨੂੰ ਬੋਝ ਨਹੀਂ ਸਮਝਣਗੀਆਂ, ਬਲਕਿ ਆਪਣੇ ਆਪ ਨੂੰ ਸਿਕਿਓਰ ਫੀਲ ਕਰਨਗੀਆਂ। ਮੁਸਕਾਨ ਨੇ, ਮੁਸਕਾਨ ਦੇ ਜ਼ਰੀਏ ਸਾਰੀਆਂ ਕੁੜੀਆਂ ਵਿੱਚ ਇੱਕ ਬਿਲ ਪਾਵਰ ਆ ਗਈ। ਅਲਹਮਦੁਲਿਲਾ, ਜਿਹੜੇ ਨਹੀਂ ਵੀ ਕਰ ਰਹੀਆਂ ਸੀ ਉਹ ਵੀ ਕਹਿੰਦੇ ਨੇ ਮੰਮਾ ਸਾਨੂੰ ਹਿਜਾਬ ਦਿਓ, ਸਾਨੂੰ ਬੁਰਖਾ ਪਹਿਨਣਾ, ਪਰਦੇ ਵਿੱਚ ਅਸੀਂ ਨੇ ਰਹਿਣਾ। ਇਹ ਮੈਂ ਦਾਤ ਦਿੰਦੀ ਹਾਂ, ਜਿਸ ਤਰ੍ਹਾਂ ਸੁਲਹ ਹਦੈਬੀਆ ਦੇ ਵਿੱਚ ਉਸ ਵਕਤ ਲੱਗਿਆ ਥਾ ਵੀ ਪਿਆਰੇ ਨਬੀ ਸੱਲੱਲਾਹੁ ਅਲੈਹਿ ਵਸੱਲਮ ਕਫਾਰਾਂ ਦੀ ਹਰ ਸ਼ਰਤ ਮੰਨ ਰਹੇ ਸੀ, ਤਾਂ ਸਹਾਬਾ ਇਕਰਾਮ ਨਾਰਾਜ਼ ਹੋ ਗਏ, ਪਿਆਰੇ ਨਬੀ ਹਰ ਗੱਲ ਤੇ ਹਾਂ ਕਹਿ ਕੇ ਉਹਨਾਂ ਦੀ ਸ਼ਰਤਾਂ ਮੰਨੀ ਜਾ ਰਹੇ ਨੇ। ਪਰ ਗੁਜ਼ਰਦੇ ਦੌਰ ਦੇ ਨਾਲ ਕੀ ਹੋਇਆ, ਉਹ ਸ਼ਰਤਾਂ ਕੁਫਾਰਾਂ ਦੇ ਉੱਪਰ ਭਾਰੂ ਪੈ ਗਈਆਂ ਤੇ ਮੁਸਲਮਾਨਾਂ ਦੇ ਲਈ, ਇਸਲਾਮ ਦੇ ਲਈ ਉਹ ਸ਼ਰਤਾਂ ਉਹਨਾਂ ਦੇ ਹੱਕ 'ਚ ਸਾਬਤ ਹੋਈਆਂ ਦੀਆਂ। ਅੱਜ ਉਹ ਮੁੰਡਿਆਂ ਨੇ ਆਪਣੇ ਸੰਤਰੀ ਪੱਲੇ ਲਹਿਰਾ ਕੇ ਕੁੜੀ ਨੂੰ ਜੈ ਸ਼੍ਰੀ ਰਾਮ ਦੇ ਨਾਰੇ ਲਾ ਕੇ ਉਹਨੂੰ ਡਰਾਉਣ ਦੀ ਕੋਸ਼ਿਸ਼ ਕੀਤੀ, ਤੇ ਮੈਂ ਆਪਣੇ ਹਿੰਦੂ ਭਰਾਵਾਂ ਨੂੰ ਵੀ ਇਹ ਮੈਸੇਜ ਦੇਣਾ ਚਾਹੁੰਦਾ ਕਿ ਜੈ ਸ਼੍ਰੀ ਰਾਮ ਦੇ ਨਾਰੇ ਨਾਲ ਕੋਈ ਜਿਹੜਾ ਇਹ ਤਾਂ ਡਰਾਵੇ ਵਾਸਤੇ ਤਾਂ ਸਤਕਾਰ ਵਜੋਂ ਲਗਾਏ ਜਾਣੇ ਚਾਹੀਦੇ ਸੀ ਉਸ ਵੇਲੇ। ਉਹੀ ਮੈਂ ਕਹਿ ਰਹੀ ਹਾਂ ਕਿ ਮੈਂ ਆਪਣੇ ਹਿੰਦੂ ਭਰਾਵਾਂ ਨੂੰ ਮੀਡੀਆ ਦੇ ਜ਼ਰੀਏ ਇਹ ਮੈਸੇਜ ਦੇਣਾ ਚਾਹ ਰਹੀ ਹਾਂ, ਜਦੋਂ ਕੋਈ ਦੰਗਾ ਫਸਾਦ ਹੁੰਦਾ, ਕਿਸੇ ਇਸ ਤਰ੍ਹਾਂ ਦੀ ਮੋਬਲਾਈਜ਼ੇਸ਼ਨ ਹੁੰਦੀ ਹੈ, ਤਾਂ ਉੱਥੇ ਜੈ ਸ਼੍ਰੀ ਰਾਮ ਨੂੰ ਇਹ ਕੀ ਮੈਸੇਜ ਦੇ ਰਹੇ ਹੋ ਵੀ ਤੁਹਾਡਾ ਧਰਮ ਤੁਹਾਨੂੰ ਇਹ ਕਹਿ ਰਿਹਾ ਵੀ ਤੁਸੀਂ ਨਿਹੱਥਿਆਂ ਦੇ ਉੱਪਰ ਵਾਰ ਕਰੋ, ਮਾਸੂਮ ਬੱਚਿਆਂ ਦੇ ਉੱਪਰ ਵਾਰ ਕਰੋ? ਹਿੰਦੂ ਧਰਮ ਇਹ ਕਦੇ ਵੀ ਇਜਾਜ਼ਤ ਨਹੀਂ ਦਿੰਦਾ। ਇਹ ਆਪਣੇ ਧਰਮ ਨੂੰ ਬਦਨਾਮ ਕਰ ਰਹੇ ਨੇ, ਇਹ ਕੋਈ ਆਪਣੇ ਧਰਮ ਦੀ ਪ੍ਰਚਾਰ ਨਹੀਂ ਕਰ ਰਹੇ, ਬਦਨਾਮੀ ਦੇ ਕਰ ਰਹੇ ਨੇ ਆਪਣੇ ਹਿੰਦੂ ਧਰਮ ਦੀ। ਹਿੰਦੂ ਧਰਮ ਬਹੁਤ ਅੱਛਾ ਧਰਮ ਹੈ, ਐਸੀ ਗੱਲ ਨਹੀਂ। ਜਿਹੜੇ ਸਾਡੇ ਰਿਲੇਟਿਵ ਨੇ, ਮਤਲਬ ਸਾਡੇ ਆਸ ਪੜੋਸ ਰਹਿੰਦੇ, ਬਹੁਤ ਨਾਈਸ ਪਰਸਨ ਨੇ, ਸਾਨੂੰ ਤਾਂ ਕਦੇ ਵੀ ਨਹੀਂ ਲੱਗਿਆ। ਸਾਡੀਆਂ ਦੀਵਾਲੀਆਂ ਤੇ ਇਦਾਂ ਤਾਂ ਸਾਂਝੀਆਂ ਨੇ ਇੱਥੇ ਵੀ ਜ਼ਰੂਰ ਸਰ, ਦੀਵਾਲੀ ਦੇ ਦਿਨ ਸਾਡੇ ਘਰੇ ਮਠਿਆਈਆਂ ਹੁੰਦੀਆਂ ਨੇ, ਈਦ ਦੇ ਦਿਨ, ਈਦ ਦੇ ਦਿਨ ਅਸੀਂ ਨੌਨ ਮੁਸਲਿਮ ਦੇ ਘਰ ਮਠਿਆਈਆਂ ਲੈ ਕੇ ਜਾਂਦੇ ਹਾਂ। ਈਵਨ ਕਿ ਅਸੀਂ ਲੋਹੜੀ ਦੀਵਾਲੀ ਅਸੀਂ ਇਕੱਠੇ ਮਨਾਉਂਦੇ ਹਾਂ, ਇਕੱਠੇ ਬੈਠਦੇ ਹਾਂ ਉਹਨਾਂ ਦੇ ਫੰਕਸ਼ਨ 'ਚ, ਅਸੀਂ ਉਹਨਾਂ ਨੂੰ ਅਟੈਂਡ ਕਰਦੇ ਹਾਂ ਤੇ ਉਹ ਸਾਡੇ ਫੰਕਸ਼ਨ 'ਚ ਆਉਂਦੇ ਨੇ, ਐਸੀ ਕੋਈ ਗੱਲ ਹੀ ਨਹੀਂ ਹੋਈ। ਹਿੰਦੂ ਮੁਸਲਮਾਨ ਕੋਈ ਗੱਲ ਨਹੀਂ, ਬਹੁਤ ਹੀ ਪਿਆਰ ਮੁਹੱਬਤ ਨਾਲ ਰਹਿ ਰਹੇ ਹਾਂ। ਤੁਹਾਨੂੰ ਲੱਗਦਾ ਕਿ ਉਹ ਜਿਹੜੇ ਚੰਗੇ ਲੋਕ ਹੈਗੇ ਨੇ, ਜ਼ਿਆਦਾਤਰ ਹਿੰਦੂ ਭਾਈਚਾਰਾ ਵੀ ਚੰਗਾ ਹੈ, ਕੁਛ ਕੁ ਜਿਹੜੇ ਸ਼ਰਾਰਤੀ ਲੋਕ ਨੇ ਉਹ ਹਰ ਵਰਗ ਦੇ ਵਿੱਚ ਹੁੰਦੇ ਨੇ, ਤੇ ਤੁਹਾਨੂੰ ਲੱਗਦਾ ਨੀ ਕਿ ਹੁਣ ਉਹ ਸਮਾਂ ਆ ਗਿਆ ਜਦੋਂ ਹਿੰਦੂ ਭਾਈਚਾਰੇ ਨੂੰ ਏਦਾਂ ਦੀਆਂ ਸਾਜ਼ਿਸ਼ਾਂ ਦਾ ਜਿਹੜਾ ਖੁਦ ਪਰਦਾਫਾਸ਼ ਕਰਨਾ ਚਾਹੀਦਾ ਗਿਆ? ਮੈਂ ਇਹੀ ਗੁਜ਼ਾਰਿਸ਼ ਕਰ ਰਹੀ ਹਾਂ ਆਪਣੇ ਹਿੰਦੂ ਭਰਾਵਾਂ ਨੂੰ ਵੀ ਇਹਨਾਂ ਬੁਰਾਈ ਦਾ ਪਰਦਾ ਖੁਦ ਫਾਸ਼ ਕਰੋ। ਮੈਂ ਤੁਹਾਨੂੰ ਕਿਹਾ ਸਾਡੇ ਪੜੋਸ ਦੇ ਵਿੱਚ ਸਾਡੇ ਜਦੋਂ ਕੋਈ ਵਿਆਹ ਸ਼ਾਦੀ ਹੋਵੇ, ਖੁਸ਼ੀ ਗਮ ਹੁੰਦੇ, ਹਿੰਦੂ ਭੈਣ ਭਰਾ ਸਾਡੇ ਅੱਗੇ ਆ ਕੇ ਸਾਡੇ ਕੰਮ ਕਰਦੇ ਨੇ, ਸਾਡੇ ਹਰ ਫੰਕਸ਼ਨ ਨੂੰ ਅਟੈਂਡ ਵੀ ਕਰਦੇ, ਸੰਭਾਲਦੇ ਵੀ ਨੇ, ਸਾਡੇ ਨੂੰ ਜ਼ਿਆਦਾ ਅੱਛੀ ਤਰੀਕੇ ਨਾਲ ਸੈਲੀਬ੍ਰੇਟ ਕਰਨ ਦੀ ਕੋਸ਼ਿਸ਼ ਕਰਦੇ ਨੇ, ਕੋਈ ਐਸੀ ਗੱਲ ਨਹੀਂ ਹੈਗੀ ਸਾਡੇ ਵਿੱਚ। ਜੀ ਜੀ, ਕੁਛ ਕੁ ਹੋਰ ਇੱਥੇ ਜਿਹੜੇ ਨੌਜਵਾਨ ਬੱਚੇ ਬੱਚੀਆਂ ਨੇ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਤੁਹਾਡਾ ਕੀ ਨਾਮ ਹੈ? ਆਈਫਾ।
ਤੁਸੀਂ ਕੀ ਖਰੀਦਦੇ ਅਸੀਂ ਹਿਜਾਬ ਖਰੀਦਦੇ ਆ ਸਟੋਲ ਖਰੀਦਦੇ ਆ ਅੱਛਾ ਤੇ ਤੁਸੀਂ ਅੱਜ ਹੀ ਲਿਆਓ ਜਾਂ ਇਸ ਤੋਂ ਪਹਿਲਾਂ ਵੀ ਤੁਸੀਂ ਕਰਦੇ ਸੀ ਪਰ ਸ਼ੁਰੂ ਤੋਂ ਹੀ ਲੈ ਰਹੇ ਆ ਮੇਰੀ ਬੇਟੀ 8th ਕਲਾਸ ਪੜ੍ਹਦੀ ਹੈ ਇਹਨੇ ਵੀ ਹੁਣੀ ਸਟਾਰਟ ਕੀਤਾ ਲੈਣਾ ਇਹਨੂੰ ਕਿਹਾ ਨਹੀਂ ਇਹਨੇ ਆਪਣੇ ਆਪ ਹੀ ਲੈਣਾ ਸ਼ੁਰੂ ਕਰਿਆ ਹਾਂਜੀ ਆ ਬੇਟਾ ਤੁਹਾਡਾ ਕੀ ਨਾਮ ਹੈ ਆਇਰਾ ਆਇਰਾ ਅੱਛਾ ਬੇਟਾ ਇਹ ਦੱਸੋ ਵੀ ਤੁਸੀਂ ਜਦੋਂ ਹੁਣ ਤੁਹਾਡੇ ਮੰਮਾ ਦੱਸ ਰਹੇ ਨੇ ਕਿ ਤੁਸੀਂ ਹਿਜਾਬ ਕਰਨਾ ਨਕਾਬ ਕਰਨਾ ਸ਼ੁਰੂ ਕੀਤਾ ਕਿਸੇ ਤਰ੍ਹਾਂ ਦਾ ਕੋਈ ਪ੍ਰੈਸ਼ਰ ਤੁਹਾਡੇ ਤੇ ਬਿਲਡ ਕੀਤਾ ਗਿਆ ਮਾਂ ਵੱਲੋਂ ਪਿਓ ਵੱਲੋਂ ਭਰਾ ਵੱਲੋਂ ਦਾਦੇ ਵੱਲੋਂ ਦਾਦੀ ਵੱਲੋਂ ਜਾਂ ਕਿਸੇ ਰਿਸ਼ਤੇਦਾਰੀ ਜੀ ਆਪ ਤੁਹਾਡੇ ਤੁਹਾਡੇ ਦਿਲ ਦੀ ਆਪ ਆਵਾਜ਼ ਹੈਗੀ ਹੈ ਕਿ ਮੈਂ ਜਦੋਂ ਬਾਹਰ ਨਿਕਲਾਂਗੀ ਤਾਂ ਪਰਦਾ ਕਰਕੇ ਨਿਕਲਾਂਗੀ ਮੇਰੇ ਵੱਲੋਂ ਮਤਲਬ ਮੈਨੂੰ ਕਿਸੇ ਨੇ ਕੋਈ ਫੋਰਸ ਨਹੀਂ ਕੀਤਾ ਬਟ ਮੈਨੇ ਆਪਣੇ ਆਪ ਜਦੋਂ ਮੈਨੂੰ ਪਤਾ ਲੱਗਾ ਕਿ ਇਹ ਸਾਨੂੰ ਪ੍ਰੋਟੈਕਟ ਕਰਦਾ ਤਾਂ ਮੇਰੇ ਖੁਦ ਮਨ ਕੀਤਾ ਕਿ ਮੈਂ ਇਹਨੂੰ ਵੇਅਰ ਕਰਾਂ ਤੇ ਹੋਰ ਬਾਕੀਆਂ ਨੂੰ ਵੀ ਮਤਲਬ ਕਹਾਂ ਕਿ ਤੁਸੀਂ ਵੀ ਹਿਜਾਬ ਲੈਣਾ ਸਟਾਰਟ ਪ੍ਰੋਟੈਕਟ ਤੁਹਾਨੂੰ ਕਿਵੇਂ ਲੱਗਿਆ ਕਿ ਕਿਵੇਂ ਲੱਗਿਆ ਕਿ ਤੁਹਾਨੂੰ ਇਹ ਚੀਜ਼ ਪ੍ਰੋਟੈਕਟ ਕਰਦੀ ਹੈ ਕਿਉਂਕਿ ਹੁਣ ਜਦੋਂ ਕਰਨਾਟਕਾ ਵਾਲੇ ਐਕਟ ਬਾਅਦ ਕਿ ਜਦੋਂ ਉਹ ਉਹਨਾਂ ਨੇ ਹਿਜਾਬ ਲਿਆ ਸੀ ਤੇ ਜਿਵੇਂ ਵੀ ਉਹ ਦੇਖਿਆ ਤਾਂ ਇਸ ਤੋਂ ਬਾਅਦ ਮੈਨੂੰ ਲੱਗਿਆ ਕਿ ਇਹ ਸਾਨੂੰ ਪ੍ਰੋਟੈਕਟ ਕਰਦਾ ਜੀ ਜੀ ਕਿਸ ਤਰੀਕੇ ਨਾਲ ਮਾਈਂਡ ਦੇ ਵਿੱਚ ਪਾਇਆ ਬੇਟੀ ਦੇ ਅਸੀਂ ਸ਼ੁਰੂ ਤੋਂ ਇਹਨੂੰ ਦੀਨੀ ਤਾਲੀਮ ਵੀ ਦਿੱਤੀ ਹੈ ਔਰ ਸਕੂਲ 'ਚ ਵੀ ਪੜ੍ਹਾਇਆ ਹੈ ਇਹਦੇ ਖੁਦ ਮਾਈਂਡ 'ਚ ਆਇਆ ਕਿ ਹਾਂ ਕੁਰਾਨ ਸਾਨੂੰ ਕੀ ਕਹਿ ਰਿਹਾ ਮਾਸ਼ਾਅੱਲਾ ਕੁਰਾਨ ਸ਼ਰੀਫ ਪੜ੍ਹੀ ਹੋਈ ਹੈ ਔਰ ਇਸ ਕਰਕੇ ਥੋੜ੍ਹਾ ਬੱਚੇ ਦੇ ਆਪਣੇ ਆਪ ਵੀ ਮਾਈਂਡ 'ਚ ਆਉਂਦਾ ਪੇਰੈਂਟਸ ਦੀ ਪੇਰੈਂਟਸ ਨੂੰ ਦੇਖਦੇ ਨੇ ਬੱਚੇ ਕਿ ਹਾਂ ਸਾਡੇ ਪੇਰੈਂਟਸ ਕਿਵੇਂ ਰਹਿੰਦੇ ਆ ਕਹਿਣ ਦਾ ਭਾਵ ਇਹ ਹੈ ਕਿ ਪਹਿਲਾਂ ਪੇਰੈਂਟਸ ਨੂੰ ਵੀ ਪਰਦਾ ਕਰਨਾ ਚਾਹੀਦਾ ਤੇ ਆਪਣੇ ਆਪ ਫਰਕ ਹੈ ਜਿਹੜਾ ਜੋ ਪੇਰੈਂਟਸ ਕਰਦੇ ਆ ਬੱਚੇ ਉਹਨਾਂ ਦੇ ਉਹ ਦੇਖਦੇ ਆ ਕਿ ਹਾਂ ਸਾਡੇ ਪੇਰੈਂਟਸ ਪਰਦਾ ਕਰਦੇ ਆ ਨਮਾਜ਼ ਪੜ੍ਹਦੇ ਆ ਬੱਚੇ ਜ਼ਰੂਰ ਉਹਨਾਂ ਨੂੰ ਫਿਰ ਨੌਜਵਾਨ ਸਾਡੇ ਮੁਲਕ ਦਾ ਤੁਸੀਂ ਭਵਿੱਖ ਹੋ ਤੁਸੀਂ ਸਾਡੀ ਸੋਚ ਦਾ ਜਿਹੜਾ ਭਵਿੱਖ ਹੋ ਕਰਨਾਟਕਾ ਦੇ ਵਿੱਚ ਜੋ ਚੀਜ਼ ਹੋਈ ਜਿਹੜੀ ਤੁਹਾਡੀਆਂ ਸੰਗਣਾ ਸਾਥਣਾ ਤੁਹਾਡੀਆਂ ਉਸ ਬਾਬਤ ਕੀ ਰਾਏ ਰੱਖਦੀਆਂ ਅਸੀਂ ਜਿੰਨੇ ਵੀ ਸਾਰੇ ਸਾਡਾ ਗਰੁੱਪ ਹੈ ਕਾਲਜ ਦਾ ਤੇ ਕਾਫੀ ਹੋਰ ਤੁਸੀਂ ਕਾਲਜ ਚ ਪੜ੍ਹਦੇ ਕਿਹੜੇ ਕਾਲਜ ਪੜ੍ਹਦੇ ਅਸੀਂ ਗਲ ਕਾਲਜ ਚ ਪੜ੍ਹਦੇ ਸੀਗੇ ਇਸਲਾਮੀਆ ਗਲ ਕਾਲਜ ਚ ਹੁਣ ਸਟੱਡੀ ਕੰਪਲੀਟ ਹੋ ਗਈ ਹੈ ਤੇ ਜਿਹੜੀਆਂ ਵੀ ਸੀਗੀਆਂ ਨਾਲ ਸਭ ਵੀ ਐਵੇਂ ਬੁਰਖਾ ਤੇ ਹਿਜਾਬ ਕਰਦੀਆਂ ਸੀਗੀਆਂ ਤੇ ਹੁਣ ਅਸੀਂ ਬਸ ਐਵੇਂ ਹੀ ਮੈਂ ਦੀਦੀ ਨੂੰ ਕਿਹਾ ਸੀ ਚਲੋ ਆਪਾਂ ਦੇਖ ਕੇ ਆਉਣਾ ਇਹ ਤੇ ਹੋਰ ਅੱਗੇ ਵੀ ਲੈਣਾ ਇਸ ਲਈ ਅਸੀਂ ਤਾਂ ਆਏ ਤੁਹਾਡੇ ਨਾਲ ਸਹੇਲੀਆਂ ਵੀ ਕਹਿੰਦੇ ਹੋਣਗੇ ਵੀ ਹੁਣ ਤਾਂ ਅਸੀਂ ਬੁਰਖਾ ਕਰਕੇ ਜਾਇਆ ਕਰਾਂਗੇ ਹਾਂਜੀ ਉਹ ਨਾਲ ਹੀ ਬੁਰਖਾ ਕਰਕੇ ਆਉਂਦੀਆਂ ਨੇ ਅਸਲ 'ਚ ਮੇਰੇ ਬੜੇ ਦੀਦੀ ਲੈਂਦੇ ਸੀਗੇ ਇਸ ਕਰਕੇ ਫਿਰ ਮੈਂ ਵੀ ਨਾਲ ਹੀ ਸ਼ੁਰੂ ਕੀਤਾ ਜੀ ਜੀ ਤੁਹਾਡਾ ਕੀ ਨਾਮ ਹੈ ਮੇਰਾ ਨਾਮ ਸ਼ਗੁਫਤਾ ਹੈ ਅੱਛਾ ਮੈਂ ਪਹਿਲਾਂ ਤਫਸੀਰ ਕੁਰਾਨ ਦੀ ਸਟੂਡੈਂਟ ਸੀ ਮੈਂ ਜਦੋਂ ਤੋਂ ਹੀ ਸਟਾਰਟ ਕੀਤਾ 3-4 ਸਾਲ ਹੋ ਗਏ ਬੁਰਖਾ ਲੈਂਦੀ ਨੂੰ ਤੇ ਹੁਣ ਅਸੀਂ ਇਹਦੇ ਲਈ ਬੁਰਖਾ ਲੈਣ ਆਏ ਥੇ ਉਰੇ ਕੀ ਕੀ ਤੁਹਾਨੂੰ ਕੀ ਫਾਇਦੇ ਲੱਗੇ ਨੇ ਤੁਸੀਂ ਪੜ੍ਹੇ ਲਿਖੇ ਵਰਗ ਨਾਲ ਸੰਬੰਧਿਤ ਬੱਚੀਆਂ ਹੋ ਸਾਡੀਆਂ ਤੁਹਾਨੂੰ ਕੋਈ ਫਰਕ ਲੱਗਿਆ ਬੁਰਕੇ ਤੋਂ ਪਹਿਲਾਂ ਦੀ ਜ਼ਿੰਦਗੀ ਤੇ ਬੁਰਕੇ ਤੋਂ ਬਾਅਦ ਦੀ ਜ਼ਿੰਦਗੀ ਚ ਪਹਿਲਾਂ ਤਾਂ ਬਸ ਬਿਲਕੁਲ ਹੀ ਦੁਪੱਟੇ ਨਾਲ ਜਾਂਦੇ ਆਉਂਦੇ ਥੇ ਕਾਲਜ ਵੀ ਜਾਂਦੇ ਥੇ ਉਸ ਤੋਂ ਬਾਅਦ ਬੁਰਖਾ ਲੈਣਾ ਸਟਾਰਟ ਕਰਤਾ ਬੁਰਖੇ ਨਾਲ ਮਾਸ਼ਾਅੱਲਾ ਇੰਨਾ ਜ਼ਿਆਦਾ ਕੰਫਰਟੇਬਲ ਫੀਲ ਹੁੰਦਾ ਕਿਤੇ ਵੀ ਚਲੇ ਜਾਓ ਜਿਵੇਂ ਵੀ ਹੋ ਤੁਸੀਂ ਕੋਈ ਚੇਂਜ ਕਰਨ ਦੀ ਟੈਨਸ਼ਨ ਨਹੀਂ ਰਹਿੰਦੀ ਹੈਗੀ ਇਨਸਾਨ ਨੂੰ ਇਹਦੇ ਨਾਲ ਬਹੁਤ ਜ਼ਿਆਦਾ ਕੰਫਰਟੇਬਲ ਰਹਿੰਦਾ ਇਨਸਾਨ ਕਿਤੇ ਵੀ ਚਲਾ ਜਾਂਦਾ ਆਪਣੇ ਆਪ 'ਚ ਇੱਕ ਕੰਫਰਟੇਬਲ ਹੁੰਦਾ ਵੀ ਮੈਨੂੰ ਕੁਛ ਨਹੀਂ ਹੈਗਾ ਇਹਦੇ 'ਚ ਇੱਕ ਇਨਸਾਨ ਨੂੰ ਹਿਫਾਜ਼ਤ ਦਾ ਮਹਿਸੂਸ ਹੁੰਦੀ ਹੈ ਵੀ ਮੇਰੀ ਹਿਫਾਜ਼ਤ ਹੈ ਇਹ ਜਿਸ ਤਰ੍ਹਾਂ ਇਨਸਾਨ ਦੇ ਆਲੇ ਦੁਆਲੇ ਦੀ ਫੈਮਿਲੀ ਹੁੰਦੀ ਹੈ ਉਹਨੂੰ ਪ੍ਰੋਟੈਕਸ਼ਨ ਦਾ ਰਹਿੰਦਾ ਵੀ ਮੇਰੀ ਫੈਮਿਲੀ ਹੈਗੀ ਇਸ ਤਰ੍ਹਾਂ ਬੁਰਖੇ ਨਾਲ ਰਹਿੰਦਾ ਸਾਨੂੰ ਵੀ ਸਾਡੇ ਬੁਰਖਾ ਹੈਗਾ ਅਸੀਂ ਬਿਲਕੁਲ ਕੰਫਰਟੇਬਲ ਮਤਲਬ ਕੁਝ ਜਿਹੜੇ ਇਸ ਵੇਲੇ ਤੁਹਾਨੂੰ ਦੇਖ ਰਹੇ ਨੇ ਉਹਨਾਂ ਦੇ ਮਨਾਂ ਦੇ ਵਿੱਚ ਇਹ ਚੱਲਦਾ ਹੋਏਗਾ ਕਿ ਬੜਾ ਅਨਕੰਫਰਟੇਬਲ ਜਿਹੜਾ ਬੁਰਖਾ ਹੈ ਅਨਕੰਫਰਟੇਬਲ ਕਰਦਾ ਹੈ ਅਨਕੰਫਰਟੇਬਲ ਕਰਦਾ ਨਹੀਂ ਨਹੀਂ ਬਿਲਕੁਲ ਵੀ ਨਹੀਂ ਕਰਦਾ ਹੈਗਾ ਇਨਫੈਕਟ ਕਈ ਲੋਕ ਦਾ ਗਰਮੀ ਚ ਦੇਖ ਕੇ ਕਹਿਣਗੇ ਵੀ ਤੁਸੀਂ ਇੰਨੀ ਜ਼ਿਆਦਾ ਗਰਮੀ ਪੈ ਰਹੀ ਹੈ ਤੁਸੀਂ ਬੁਰਖੇ ਨਾਲ ਹੋ ਫਿਰ ਵੀ ਸਾਨੂੰ ਬੁਰਖੇ ਚ ਵੀ ਨਹੀਂ ਅਲਹਮਦੁਲਿਲਾ ਗਰਮੀ ਲੱਗਦੀ ਹੈਗੀ ਇੰਨਾ ਜ਼ਿਆਦਾ ਆਦੀ ਹੋ ਗਿਆ ਇਹ ਤੋਂ ਬਿਨਾਂ ਬਿਲਕੁਲ ਗੁਜ਼ਾਰਾ ਨਹੀਂ ਹੁੰਦਾ ਉਹਨਾਂ ਬੱਚਿਆਂ ਨੂੰ ਕੀ ਕਹੋਗੇ ਤੁਸੀਂ ਉਹਨਾਂ ਬੱਚਿਆਂ ਨੂੰ ਕੀ ਸੁਨੇਹਾ ਦਿਵੋਗੇ ਜਿਹੜੀ ਕਿਤੇ ਨਾ ਕਿਤੇ ਇਸ ਘਟਨਾ ਤੋਂ ਬਾਅਦ ਥੋੜਾ ਬਹੁਤ ਹਲਕਾ ਫੁਲਕਾ ਜਿਨ੍ਹਾਂ ਦਾ ਦਿਲ ਡੋਲਿਆ ਉਹਨਾਂ ਨੂੰ ਕੀ ਕਹੋਗੇ ਇਹੀ ਹੈ ਵੀ ਆਪਣੀ ਮਜ਼ਬੂਤੀ ਹੈ ਬੁਰਖਾ ਇੱਕ ਲੜਕੀ ਨੇ ਸਭ ਦੇ ਵਿੱਚ ਇੰਨੇ ਜ਼ਿਆਦਾ ਗੈਰ ਦੇ ਵਿੱਚ ਆਪਣੀ ਪ੍ਰੋਟੈਕਸ਼ਨ ਦਿਖਾਈ ਹੈ ਇਸ ਤਰ੍ਹਾਂ ਆਪਾਂ ਨੂੰ ਵੀ ਹੈ ਜੀ ਜੀ ਵੀ ਆਪਾਂ ਨੇ ਵੀ ਆਪਣੀ ਹਿੰਮਤ ਨਹੀਂ ਹਾਰਨੀ ਹੈਗੀ ਔਰ ਹੋਰਾਂ ਲਈ ਇਹੀ ਮੈਸੇਜ ਹੈ ਵੀ ਬਿਲਕੁਲ ਨਹੀਂ ਘਬਰਾਉਣਾ ਚਾਹੀਦਾ ਜੇ ਬੁਰਖਾ ਲੈਣ ਲੱਗ ਜਾਓਗੇ ਇਹ ਤੋਂ ਬਿਨਾਂ ਫਿਰ ਤੁਹਾਡਾ ਗੁਜ਼ਾਰਾ ਨਹੀਂ ਹੈਗਾ ਇੱਕ ਵਾਰ ਜਦ ਲੈਣ ਲੱਗ ਜਾਓ ਇੰਨਾ ਕੰਫਰਟੇਬਲ ਹਾਂਜੀ ਮਾਸ਼ਾਅੱਲਾ ਬਹੁਤ ਜ਼ਿਆਦਾ ਤੁਸੀਂ ਕੁਝ ਕਹਿਣਾ ਚਾਹੁੰਦੇ ਸੀ ਮੈਂ ਸਰ ਇਹ ਕਹਿਣਾ ਚਾਹੁੰਦੀ ਸੀ ਵੈਸੇ ਸਾਡੀ ਮੁਸਕਾਨ ਨੇ ਬੇਟੀ ਨੇ ਇੱਕ ਬਹਾਦਰੀ ਨਾਲ ਲੜਕੇ ਉਹ ਗੁੰਡਿਆਂ ਦਾ ਮੁਕਾਬਲਾ ਕੀਤਾ ਪਰ ਮੈਂ ਗੁੰਡਿਆਂ ਨੂੰ ਮੁਬਾਰਕਬਾਦ ਦੇ ਰਹੀ ਹਾਂ ਕਿਉਂਕਿ ਉਹ ਗੁੰਡਿਆਂ ਨੇ ਸਾਡੇ ਜਿਹੜੇ ਮਾਂ ਬਾਪ ਦੀ ਡਿਊਟੀ ਸੀ ਜਿਹੜੇ ਅਸੀਂ ਪੇਰੈਂਟਸ ਆਪਣੇ ਬੱਚਿਆਂ ਦੀ ਤਰਬੀਅਤ ਕਰੇ ਸਾਡੇ ਬੱਚਿਆਂ ਦੀ ਤਰਬੀਅਤ ਹੋ ਗਈ ਸਾਡੀਆਂ ਨਸਲਾਂ ਸੁਧਰ ਜਾਣਗੀਆਂ ਇੱਕ ਇਸ ਇਸ਼ੂ ਦੇ ਨਾਲ ਇਸ ਘਟਨਾ ਨੇ ਜਾਗਰੂਕ ਕਰਤਾ ਸਾਡੇ ਬੱਚਿਆਂ ਦੇ ਦਿਲਾਂ ਨੂੰ ਹਲੂਣ ਦਿੱਤਾ ਕਿਉਂਕਿ ਮੁਸਕਾਨ ਨੇ ਜਿਸ
मतलब हौसले दे नाल बुरे अजम दे नाल उसका मुकाबला किया। साडियां बच्चियां पूरे खड़िया ने, बिल्कुल खड़िया ने। सानू हुण तरबियत करन दी जरूरत नहीं, क्योंकि जिस तरह सुलह हदैबिया मैं थोनू पल मेरी बचाले रह गई सीगी ना, भी ओ साडे हुण उहने लगे ते साडे खिलाफ करन सी पर साडे पक्ष विच हो गया। ए जिहड़ा इशू है ना, ये साडे ਪੱਖ ਵਿੱਚ ਰੱਬ ਬਹੁਤ ਵੱਡਾ। ਮਤਲਬ ਤੁਸੀਂ ਕਹਿ ਰਹੇ ਹੋ ਕਿ ਜੇਕਰ ਉਸ ਤਰੀਕੇ ਨਾਲ ਪ੍ਰੋਟੈਸਟ ਨਾ ਹੁੰਦਾ ਤਾਂ ਜਿਹੜੀ ਅਵੇਅਰਨੈਸ ਹੁਣ ਬੱਚਿਆਂ ਦੇ ਵਿੱਚ ਆ ਗਈ, ਹਿਜਾਬ ਦੇ ਮੁਤਲਕ ਤੁਹਾਨੂੰ ਸਵਾਲ ਜਵਾਬ ਕਰਨ ਲੱਗੇ ਨੇ ਤੇ ਉਹ ਨਹੀਂ ਸੀ ਹੁਣ? ਉਹ ਨਹੀਂ ਹੋਣੇ ਸੀ, ਹੁਣ ਅਸੀਂ ਸਟੱਡੀ ਕਰ ਰਹੇ, ਸਾਡੇ ਬੱਚੇ ਸਟੱਡੀ ਕਰ ਰਹੇ ਨੇ। ਮੰਮਾ ਕਿਹੜੇ ਕਿਹੜੀ ਸੁਰੇ ਵਿੱਚ ਹੈ, ਕਿਹੜੀ ਆਇਤ ਨੰਬਰ ਹੈ। ਈਵਨ ਕਿ ਹੁਣ ਸਾਡੇ ਘਰ ਇੱਕ ਪ੍ਰੋਗਰਾਮ ਥਾ, ਇਸਤਮਾ ਚੋਂ ਅਸੀਂ ਆ ਰਹੇ ਹਾਂ, ਸਾਡੇ ਘਰ ਇੱਕ ਕੁੜੀ ਆਈ, ਸਾਡੀ ਪੜੋਸਣ ਕੁੜੀ, ਫਟਾਫਟ ਕੁਰਾਨ ਫੁੱਲ ਹੈ ਕਿਹੜੀ ਕਿਹੜੀ ਆਇਤ ਨੇ, ਉਹਨੇ ਜਾ ਕੇ ਉੱਥੇ ਕੋਡ ਕੀਤੀਆਂ। ਮਾਸ਼ਾਅੱਲਾ 10-12 ਕੁੜੀਆਂ ਸੀ ਜਿਹੜੀਆਂ ਉੱਠ ਕੇ ਖੜੀਆਂ ਹੋ ਗਈਆਂ ਹਿਸਾਬ ਕਰਨ ਲਈ, ਪਰਦਾ ਕਰਨ ਦੇ ਲਈ। ਅਲਹਮਦੁਲਿਲਾ, ਮੈਂ ਉਹਨਾਂ ਸ਼ੁਕਰੀਆ ਅਦਾ ਕਰਦੀ ਹਾਂ। ਸੋ ਦੇਖੋ ਤੁਸੀਂ ਇੱਥੇ ਸ਼ੁਕਰੀਆ ਅਦਾ ਹੋ ਰਿਹਾ ਉਹਨਾਂ ਮੁੰਡਿਆਂ ਦਾ ਜਿਨ੍ਹਾਂ ਨੇ ਪ੍ਰੋਟੈਸਟ ਕੀਤਾ, ਘੇਰਨ ਦੀ ਕੋਸ਼ਿਸ਼ ਕੀਤੀ। ਅਸੀਂ ਮੁੰਡੇ ਨਹੀਂ ਕਹਾਂਗੇ, ਕਥਾ ਤੇ ਗੁੰਡੇ ਅਸੀਂ ਕਹਾਂਗੇ, ਨਾ ਮਰਦ ਕਹਾਂਗੇ, ਅਸੀਂ ਮਰਦ ਨਹੀਂ ਕਹਾਂਗੇ। ਇੱਕ ਹੋਰ ਸਾਡੇ ਨਾਲ ਜਿਹੜੇ ਨੌਜਵਾਨ ਬੱਚੇ ਉਹਨਾਂ ਨਾਲ ਗੱਲਬਾਤ ਕਰਦੇ, ਕਿੰਨਾ ਹੈ ਬੇਟਾ ਤੁਹਾਡਾ? ਸਨੀਬਾ। ਅੱਛਾ ਸਨੀਬਾ ਜੀ, ਤੁਸੀਂ ਇੱਥੇ ਕਿਵੇਂ? ਸਰ ਮੈਂ ਨੈਸ਼ਨਲ ਦੁਪੱਟਾ ਹਾਊਸ ਤੇ ਹਿਜਾਬ ਖਰੀਦਣ ਆਈ ਸੀ, ਜਿਵੇਂ ਕਿ ਬਹੁਤ ਜ਼ਿਆਦਾ ਵਿਵਾਦ ਹੋ ਰਿਹਾ ਹਿਜਾਬ ਨੂੰ ਲੈ ਕੇ। ਸੋ ਸਾਨੂੰ ਇੱਥੋਂ ਇੰਸਪੀਰੇਸ਼ਨ ਮਿਲਣੀ ਚਾਹੀਦੀ ਹੈ ਕਿ ਸਾਨੂੰ ਜ਼ਿਆਦਾ ਤੋਂ ਜ਼ਿਆਦਾ ਹਿਜਾਬ ਲੈਣਾ ਚਾਹੀਦਾ ਹੈ। ਬਲਕਿ ਜਿਹੜੀਆਂ ਸਾਡੀਆਂ ਨੌਜਵਾਨ ਲੜਕੀਆਂ ਨਹੀਂ ਹਿਜਾਬ ਲੈਂਦੀਆਂ, ਅਸੀਂ ਅੱਜ ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਅਗਰ ਤੁਸੀਂ ਨਹੀਂ ਹਿਜਾਬ ਲੈਂਦੇ ਤਾਂ ਹਿਜਾਬ ਤੇ ਉੱਪਰ ਉਤਰਿਓ, ਕਿਉਂਕਿ ਹਿਜਾਬ ਹੀ ਸਾਡੀ ਪਹਿਚਾਣ ਹੈ। ਔਰ ਇੱਥੋਂ ਹੀ ਸਭ ਪਤਾ ਲੱਗ ਰਿਹਾ ਕਿ ਇੱਕ ਮੁਸਲਿਮ ਪਹਿਚਾਣ, ਮੁਸਲਿਮ ਲੜਕੀ ਦੀ ਕਿਹੀ ਪਹਿਚਾਣ। ਪਰ ਨੈਸ਼ਨਲ ਮੀਡੀਆ ਤਾਂ ਚੀਕ ਚੀਕ ਕੇ ਕਹਿ ਰਿਹਾ ਜੀ ਕਿ ਜਿਹੜਾ ਹਿਜਾਬ ਹੈਗਾ, ਬੁਰਕਾ ਹੈਗਾ, ਇਹ ਗੁਲਾਮੀ ਦਾ ਪ੍ਰਤੀਕ, ਇਹਦੇ ਨਾਲ ਡਿਸਕੰਫਰਟ ਰਹਿੰਦਾ ਹੈ, ਤੁਸੀਂ ਬੁਰਕੇ ਨੂੰ ਬਾਹਰ ਨਿਕਲ ਕੇ ਆਓ। ਤੁਹਾਨੂੰ ਲੱਗਦਾ ਕਿ ਸਾਜ਼ਿਸ਼ਨ ਹੋ ਰਿਹਾ ਸਭ ਕੁਝ? ਇਹੀ ਸਭ ਸਾਜ਼ਿਸ਼ ਹੈ ਸਰ, ਅਸੀਂ ਤਾਂ ਡਿਸਕੰਫਰਟੇਬਲ ਬਿਲਕੁਲ ਵੀ ਨਹੀਂ ਫੀਲ ਕਰਦੇ ਹੈਗੇ। ਈਵਨ ਅਸੀਂ ਤਾਂ ਇਹ ਫੀਲ ਕਰਦੇ ਹਾਂ ਕਿ ਇਹੀ ਸਾਡੀ ਇੰਪਾਵਰਮੈਂਟ ਹੈ, ਇਹਦੇ ਨਾਲ ਹੀ ਅਸੀਂ ਪਾਵਰਫੁਲ ਹਾਂ। ਅਸੀਂ ਤਾਂ ਬਿਲਕੁਲ ਵੀ ਅਨਕੰਫਰਟੇਬਲ ਨਹੀਂ ਹੈਗੇ, ਹਰ ਐਕਟੀਵਿਟੀ ਦੇ ਵਿੱਚ ਅਸੀਂ ਕੰਫਰਟੇਬਲ ਰਹਿੰਦੇ ਹਾਂ ਇਹਦੇ ਵਿੱਚ। ਕਿਤੇ ਵੀ ਜਾਈਏ, ਕੋਈ ਵੀ ਐਕਟੀਵਿਟੀ 'ਚ ਪਾਰਟਿਸਪੇਟ ਕਰੀਏ, ਸਾਨੂੰ ਤਾਂ ਲੱਗਦਾ ਨਹੀਂ ਹੈਗਾ ਇਹ ਚੀਜ਼। ਜੀ ਜੀ ਜੀ। ਤੇ ਫਿਰ ਤੁਹਾਨੂੰ ਜਿਹੜੇ ਇਸ ਵੇਲੇ ਤੁਹਾਨੂੰ ਪੂਰੀ ਦੁਨੀਆ ਦੇ ਵਿੱਚ ਤੁਹਾਨੂੰ ਦੇਖਿਆ ਜਾ ਰਿਹਾ, ਇਸ ਵੇਲੇ ਤੁਸੀਂ ਲਾਈਵ ਦੇਖ ਰਹੇ ਹੋ, ਕੀ ਕਹੋਗੇ, ਕੀ ਸੁਨੇਹਾ ਦਿਓਗੇ? ਤੁਹਾਨੂੰ ਲੱਗਦਾ ਕਿ ਜੋ ਸਾਜ਼ਿਸ਼ਾਂ ਮੁਸਲਮਾਨ ਕੁੜੀਆਂ ਨੂੰ ਸਿੱਖਿਆ ਤੋਂ ਦੂਰ ਰੱਖਣ ਵਾਸਤੇ ਡਰਾਉਣ ਦੀਆਂ ਸਾਜ਼ਿਸ਼ਾਂ ਜੋ ਹੋ ਰਹੀਆਂ ਨੇ, ਉਹਦੇ ਵਿੱਚ ਕਾਮਯਾਬ ਹੋਣਗੇ ਜਿਹੜੇ ਅਸੀਂ ਕਹਿ ਲਈਏ ਜਿਹੜੇ ਮਾੜੇ ਅਨਸਰ ਨੇ ਮੁਲਕ ਦੇ? ਜੀ ਨਹੀਂ, ਇਨਸ਼ਾਅੱਲਾ ਅਸੀਂ ਇਹਨਾਂ ਨੂੰ ਕਾਮਯਾਬ ਹੋਣ ਹੀ ਨਹੀਂ ਦੇਵਾਂਗੇ। ਇਹਦਾ ਸਾਡੇ ਕੁਰਾਨ ਦੇ ਵਿੱਚ ਹੁਕਮ ਦਿੱਤਾ ਗਿਆ ਕਿ ਇੱਕ ਔਰਤ ਨੂੰ ਪਰਦਾ ਕਰਨਾ ਚਾਹੀਦਾ ਹੈ। ਅਸੀਂ ਅੱਲਾ ਦੇ ਹੁਕਮ ਦੇ ਨਾਫਰਮਾਨ ਕਿਵੇਂ ਹੋ ਜਾਈਏ? ਜੋ ਸਾਡੇ ਅੱਲਾ ਦਾ ਹੁਕਮ ਹੈ ਅਸੀਂ ਉਹਨੂੰ ਕਦੇ ਨਹੀਂ ਛੋੜਾਂਗੇ। ਇਹ ਸਰਕਾਰ ਕੁਛ ਮਰਜ਼ੀ ਕਰ ਲਵੇ, ਇਨਸ਼ਾਅੱਲਾ ਇਹਨਾਂ ਦੀ ਹੀ ਹਾਰ ਹੋਵੇਗੀ, ਅਸੀਂ ਹੀ ਜਿੱਤਾਂਗੇ। ਜੀ ਜੀ ਜੀ, ਬਹੁਤ ਬਹੁਤ ਸ਼ੁਕਰੀਆ। ਸੋ ਇਹ ਤਸਵੀਰਾਂ ਨੇ ਜਿਹੜੀ ਤੁਹਾਨੂੰ ਇਸ ਵੇਲੇ ਦਿਖਾ ਰਹੇ ਹਾਂ, ਤੁਸੀਂ ਇੱਥੇ ਇਕੱਲੇ ਜੇ ਖੜੇ ਹੋ, ਸਾਰੇ ਕਿਤੇ ਤੁਹਾਨੂੰ ਲੱਗਦਾ ਭੀੜ ਜ਼ਿਆਦਾ ਹੈ ਇੱਥੇ? ਨਹੀਂ ਨਹੀਂ, ਮੈਂ ਵੀ ਮੇਰੀਆਂ ਬੱਚੀਆਂ। ਕੀ ਨਾਮ ਕੀ ਹੈ ਤੁਹਾਡਾ? ਮੇਰਾ ਨਾਮ ਮੁਹੰਮਦ ਸਲੀਮ ਹੈ। ਅੱਛਾ, ਕਿੱਥੇ ਦੇ ਰਹਿਣ ਵਾਲੇ? ਮੈਂ ਦਿੱਲੀ ਗੇਟ ਰਹਿਣਾ। ਅੱਛਾ, ਦਿੱਲੀ ਗੇਟ। ਤੇ ਬੱਚੀਆਂ ਵਾਸਤੇ, ਭਤੀਜੀਆਂ ਵਾਸਤੇ ਬੁਰਖਾ ਲੈਣ ਵਾਸਤੇ ਆਇਆ, ਤੇ ਇਸ ਕਰਕੇ ਮੈਂ ਉਰੇ ਬੁਰਕਾ ਜਿਹੜਾ ਇਹ ਕੋਈ ਬੁਰਕਾ ਤਾਂ ਇੱਕ ਇਬਾਦਤ ਹੈ ਜਿਹੜਾ ਹਰ ਔਰਤ ਲਈ, ਜਿਹੜੀ ਬਾਲਗ ਔਰਤ ਹੋ ਗਈ ਉਹਦੇ ਲਈ ਪਹਿਨਣਾ ਜ਼ਰੂਰੀ ਹੈ ਇਸਲਾਮ 'ਚ। ਇਹ ਕੋਈ ਰਸਮ ਓ ਰਿਵਾਜ ਨਹੀਂ ਹੈ, ਬਲਕਿ ਇਹ ਤਾਂ ਇੱਕ ਬੁਰਕਾ ਪਹਿਨਣਾ ਇਸਲਾਮ ਦੇ ਵਿੱਚ ਜ਼ਰੂਰੀ ਹੈ, ਇਸਲਾਮ ਦਾ ਇੱਕ ਪਾਰਟ ਹੈ। ਇਸ ਕਰਕੇ ਔਰਤਾਂ ਪਹਿਨਦੀਆਂ ਨੇ। ਜੋ ਕੁਛ ਆਪਣੇ ਕਰਨਾਟਕ ਦੇ ਵਿੱਚ ਹੋ ਰਿਹਾ ਇਹ ਤਾਂ ਸਿਰਫ ਵੋਟਾਂ ਕਰਕੇ ਹੋ ਰਿਹਾ, ਉਹ ਇਸ ਕਰਕੇ ਕਿਉਂ ਵੋਟ ਪੋਲਰਾਈਜ਼ ਹੋ ਜਾਵੇ ਵੀ ਜਿਹੜੇ ਹਿੰਦੂ ਵੋਟ ਹੈ ਉਹ ਇੱਕ ਪਾਸੇ। ਹਿੰਦੂ ਭਾਈਚਾਰਾ ਬਹੁਤ ਸਮਝਦਾਰ ਹੈ ਔਰ ਸਾਰੀ ਚੀਜ਼ ਇਕੱਲੀ ਇਕੱਲੀ ਐਕਟੀਵਿਟੀ ਸਮਝਦਾ ਹੋ। ਹਾਂ, ਉਹ ਸਮਝ ਰਿਹਾ ਵੀ ਜੋ ਕੁਛ ਭਾਰਤ ਦੇ ਵਿੱਚ ਹੋ ਰਿਹਾ ਉਹ ਇਸ ਨੂੰ ਭਲੀ ਭਾਂਤ ਸਮਝ ਰਿਹਾ। ਜੀ, ਤੇ ਫਿਰ ਇੱਥੇ ਤਾਂ ਔਰਤਾਂ ਥੈਂਕਸ ਕਰ ਰਹੀਆਂ ਨੇ ਉਹਨਾਂ ਗੁੰਡਿਆਂ ਦਾ, ਅਸੀਂ ਨਮਰਦ ਹੀ ਕਹਾਂਗੇ ਉਹਨਾਂ ਨਮਰਦ ਮੁੰਡਿਆਂ ਦਾ ਜਿਨ੍ਹਾਂ ਨੇ ਮੁਸਕਾਨ ਨੂੰ ਘੇਰਨ ਦੀ ਕੋਸ਼ਿਸ਼ ਕੀਤੀ। ਨਹੀਂ, ਉਹ ਜਿਹੜਾ ਉਹਨਾਂ ਭਰਾਵਾਂ ਨੇ ਕੰਮ ਕੀਤਾ ਮਾੜਾ ਕੰਮ ਕੀਤਾ, ਉਹ ਅੱਛੀ ਸੋਚ ਨਹੀਂ ਹੈ। ਇਹ ਇੱਕ ਸੈਕੂਲਰ ਡੈਮੋਕਰੇਟਿਕ ਮੁਲਕ ਹੈ, ਸਾਨੂੰ ਆਪਸੀ ਭਾਈਚਾਰੇ ਦੇ ਪਿਆਰ ਮੁਹੱਬਤ ਨਾਲ ਰਹਿਣਾ ਚਾਹੀਦਾ, ਕਿਉਂਕਿ ਸਾਡਾ ਮੁਲਕ ਸੈਕੂਲਰ ਹੈ, ਇਹ ਡੈਮੋਕਰੇਟਿਕ ਸੈਟਅਪ ਹੈ ਜਿਹੜਾ ਸਾਨੂੰ ਹਰ ਧਰਮ ਦਾ ਸਤਿਕਾਰ ਕਰਨਾ ਚਾਹੀਦਾ। ਇਸਲਾਮ ਇਹ ਗੱਲ ਕਹਿੰਦਾ ਹੈ ਵੀ ਹਰ ਧਰਮ ਦਾ ਸਤਿਕਾਰ ਕਰਨਾ ਚਾਹੀਦਾ ਹੈ। ਇਸਲਾਮ ਤਾਂ ਇੱਥੋਂ ਤੱਕ ਕਹਿੰਦਾ ਹੈ ਵੀ ਤੁਸੀਂ ਜਿਹੜਾ ਨਾ ਵੀ ਜਿਹੜੇ ਤੁਹਾਡੇ ਧਰਮਾਂ ਦੇ ਵਿੱਚ ਸਾਂਝੀਆਂ ਗੱਲਾਂ ਨੇ ਉਹਦੇ ਉੱਪਰ ਤੁਸੀਂ ਇਕੱਠੇ ਹੋਵੋ ਤਾਂ ਕਿ ਤੁਸੀਂ ਪਿਆਰ ਮੁਹੱਬਤ ਨਾਲ ਰਹੋ। ਕੁਰਾਨ ਕਹਿੰਦਾ ਵੀ ਦੀਨ ਦੇ ਵਿੱਚ ਕੋਈ ਜ਼ਬਰਦਸਤੀ ਨਹੀਂ ਹੈ, ਲਾ ਇਕਰਾਹ ਫਿ ਦੀਨ, ਦੀਨ ਦੇ ਵਿੱਚ ਕੋਈ ਜ਼ਬਰਦਸਤੀ ਨਹੀਂ ਹੈ। ਕਿਸੇ ਨੂੰ ਕੋਈ ਧੱਕੇ ਨਾਲ ਮੁਸਲਮਾਨ ਨਹੀਂ ਬਣਾ ਸਕਦਾ, ਕਿਸੇ ਨਾਲ ਕੋਈ ਧੱਕੇ ਨਾਲ ਕੋਈ ਚੀਜ਼ ਨਹੀਂ ਕਰ ਸਕਦਾ, ਉਹ ਤਾਂ ਮੁਸਲਮਾਨ ਹੋ ਹੀ ਨਹੀਂ।
सकता। सिर्फ इस्लाम ये गल कहता है भी दूजे धर्म का सतिकार करो, कुरान मजीद ये गल कहता दूजे धर्म का सतिकार करो, बदल दे विचो जे तुसी सतिकार नहीं करोगे बदल दे विचो अल्लाह ताला नूं माड़ा कहेंगे। इस करके इस्लाम का रूल है भी दूजे धर्म का सतिकार करना जरूरी है। जी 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 फिर मैनू एक गल दसो, कदे अज तक तुसी किसे दे दबाव पाया अपने परिवारिक मैंबर भी तेनों बुरका लेनी पैना, तेनों हिजाब करना पैना, नकाब करना पैना, बाहर निकल तो पहले किसी ने कुछ दबाव पाया, कदे प्रेशर कीता? असी कोई दबाव नहीं पाया क्योंकि इस्लाम दा एक पार्ट है, औरत जो घर तो बाहर निकले वो अपने आप कवर अप करके वो अपने आप ढंग के लंघे, ये कुरान का हुक्म है, ये हदीस चाहता है, ये कुरान चाहता है, ये मेरी गल नहीं है, ये अल्लाह ताला की गल है। जे मैं इस गल कह या कोई होर कोई गल कहे कोई माने नहीं रखती, ये तो अल्लाह ताला का हुक्म है, ये मेरा नहीं हुक्म है, किसी होर का हुक्म नहीं, सिर्फ अल्लाह ताला का हुक्म है। जी जी बहुत बहुत शुक्रिया सारी गलबात लई। सो ये तस्वीरां तुहानू असीं दिखा रहे हां, ये लाइव तस्वीरां ने इस वेले वड्डी गिणती दे विच जिहड़े लोक हैगे ने, इस वेले वड्डी गिणती दे विच जिहड़ियां साडियां धीआं हैगियां कुड़ियां हैगियां ओह इत्थे पहुंच रहीआं ने, और उन्हां दा कहना है कि ओह किसे तों डरन वालिआं नहीं। साडे नाल अब्दुल सत्तार साहब ने जिहड़े कि जाने माने कारोबारी ने शहर मलेरकोटला दे विच, तुसीं वी इत्थे अज हिजाब बुरके लैण आए हो? नहीं मैं तां इहनां दी हौसला अफजाई जिहड़े साडे नैशनल दुपट्टा हो सकदे ने इहनां दे चंगे कम्म नूं इहनां नूं मुबारकबाद और शाबाशी देने आया। बाकी जी मैं गल समझदा जिहड़ा इह जदों तों दुनिया बनी या कायनात कह लो या सृष्टि कह लो जिहड़ी बनी है, बंदा जिहड़ा पहला सीगा नंगा मतलब घूमदा सी जंगलों दे विच, फिर जंगलों च निकले इंसानियत दे रास्ते ते आया, कायनात मतलब सुधरदा गया, मतलब नस्लों हजारां साल लग गए सानू डिवेलप होके आपदा नंग ढकण वास्ते, नंग ढकदे ढकदे अगे साडी स्टेज आई भी पूरा पूरा ना जिहड़ा साडे नबी साढ़े सल्लल्लाहु अलैहि वसल्लम ने कह लो या कुरान दे विच साढ़े मतलब हुक्म आया कि उन्हें इस्लाम दे विच औरतां नूं वधिया दर्जा दित्ता, इज्जत नाल रहण दा उन्होंने ओह करिया, ते उस तों बाद जिहड़ा इह बुरखे दा जिहड़ा सानूं हैगा हिजाब दा ओह दस्सिया। ओह हुण जिहड़ा इह मसला हैगा इह कल्ली इक कौम नूं टारगेट करन दा नहीं हैगा, या कह लो भी साडा हिंदू भाईचारा है, सारा ही कह लो भी इह नंग दे हक दे विच नहीं है, भी कुछ गंदी जहनीयत दे जिहड़े लोग ने उन्हां दा मसला है। सिर्फ जिम्मे आपां कह लो भी हजारां साल लग गए सानू डिवेलप होके नव दा नंग ढकदिआं नूं, हुण उह पुराना पिछे नंग इक चीज नंग ढकण वाली चीज नूं साडा इक तहजीब नाल ढकण वास्ते जिहड़ी चीज बणी आ उहदा विरोध कर रहे ने, मतलब गंदी जहनीयत कह लो उह बंदिआं दी, कुछ लोकां दी कोई ਕਿਸੇ ਧਰਮ ਨੂੰ ਮਤਲਬ ਉਹ ਬੁਰਕਿਆਂ ਦੇ ਵਿੱਚ ਵੀ ਆਪਣੇ ਆਪ ਨੂੰ ਜਿਹੜਾ ਕੱਚਾ ਮਟੀਰੀਅਲ ਸਮਝਦੇ ਨੇ ਨਫ਼ਰਤ ਫੈਲਾਉਣ ਦਾ, ਉਹ ਤਾਂ ਦੇਖੋ ਉਹਨਾਂ ਦਾ ਕੋਈ ਜਿਵੇਂ ਹੁਣ ਸਾਡੇ ਭਾਈ ਸਾਹਿਬ ਨੇ ਕਿਹਾ ਪੋਲਿਟਿਕਸ ਹੈ ਜਾਂ ਹੋਰ ਹੈ ਇਸ ਤਰ੍ਹਾਂ ਦੇ ਕੁਛ ਚੱਲ ਰਹੇ ਨੇ ਫੰਡੇ, ਪਰ ਜਿਹੜਾ ਟਾਰਗੇਟ ਇਹੀ ਹੈ ਵੀ ਪਿੱਛੇ ਨੂੰ ਜਹਿਨ ਜਿਹੜੀ ਆਪਣੀ ਜਹਿਨੀਅਤ ਹੈ ਉਹ ਗੰਦੀ ਜਹਿਨੀਅਤ ਦੇ ਲੋਕ ਨੇ ਜਿਹੜੇ ਕਿ ਉਹਨਾਂ ਦਾ ਇਹ ਚਾਹੀਦਾ ਵੀ ਡਿਵੈਲਪਮੈਂਟ ਜਿਹੜੀ ਚੰਗੀ ਚੀਜ਼ ਆ ਵੀ ਜਿਹੜੀ ਚੀਜ਼ ਹੁਣ ਆਪਾਂ ਕੋਈ ਵੀ ਆਪਣੀ ਕੀਮਤੀ ਚੀਜ਼ ਆ ਉਹਨੂੰ ਟੱਕ ਕੇ ਰੱਖਦੇ ਹਾਂ, ਜੇ ਅਸੀਂ ਜ਼ਿਆਦਾ ਇਹਨੂੰ ਔਰਤ ਨੂੰ ਦਰਜਾ ਦਿੰਦੇ ਹਾਂ ਤਾਂ ਉਸਨੂੰ ਕਿਹਾ ਨਾ ਪਰਦਾ ਕਰਨ ਵਾਸਤੇ, ਜਾਨ ਤੋਂ ਪਿਆਰੀਆਂ ਚੀਜ਼ ਅਕਸਰ ਅਸੀਂ ਹਿਫਾਜ਼ਤ ਵਿੱਚ ਹੀ ਰੱਖਦੇ ਹਾਂ। ਕੋਈ ਵੀ ਚੀਜ਼ ਆ ਜਾਂ ਕੋਈ ਅੱਗੇ ਪਹਿਲਾਂ ਦਿਖਾਉਂਦੇ ਫਿਲਮਾਂ 'ਚ ਦਿਖਾਉਂਦੇ ਵੀ ਹੀਰਾ ਲੂਟਾ ਸਨਵਾਸੇ ਕਿੰਨੀ ਉਹਦੀ ਵੀ ਆ ਪਰਦਾ ਨਸ਼ੀਨੀ ਹੋਰ ਜੀ ਹਰ ਚੀਜ਼ ਦਾ ਹੀ ਹੁਕਮ ਹੈ, ਕੋਈ ਖਾਣਾ ਹੈ ਜਾਂ ਹੋਰ ਹੈ ਉਹਨੂੰ ਵੀ ਆਪਾਂ ਢੱਕ ਕੇ ਰੱਖਦੇ ਹਾਂ, ਦਰਜਾ ਦਿੰਦੇ ਹਾਂ ਉਹਨੂੰ, ਔਰਤ ਨੂੰ ਦਰਜਾ ਸਾਡੇ ਜ਼ਿਆਦਾ ਦਿੱਤਾ ਹੋਇਆ, ਤੇ ਇਹ ਲੋਕ ਕਹਿੰਦੇ ਨੇ ਵੀ ਅਸੀਂ ਉਹਨੂੰ ਮਤਲਬ ਬੇਇੱਜ਼ਤੀ ਕਰਦੇ ਹਾਂ ਔਰਤ ਦੀ, ਅਸੀਂ ਕੋਈ ਨਹੀਂ ਆ ਬਾਕੀ ਸਾਰੀਆਂ ਭੈਣਾਂ ਖੜੀਆਂ ਨੇ ਇਹਨਾਂ ਨੇ ਦੱਸਿਆ ਵੀ ਕਿਸ ਤਰ੍ਹਾਂ ਸਾਨੂੰ ਹੈਗਾ ਕਿ ਅਨਕੰਫਰਟੇਬਲ ਹੈ ਜਾਂ ਕੰਫਰਟੇਬਲ ਹੈ। ਬਾਕੀ ਰਹੀ ਗੱਲ ਜਿਹੜੀ ਉਹ ਬੱਚੀ ਨੇ ਕਰਿਆ ਉਹ ਸਾਰੇ ਦੇਸ਼ ਦੀ ਉਹ ਬੱਚੀ ਹੈ, ਮੇਰੀ ਬੇਟੀ ਦਾ ਖੁਦ ਨਾਮ ਮੁਸਕਾਨ ਹੈ ਜੀ, ਤੇ ਉਹ ਮੁਸਕਾਨ ਦੇ ਨਾਲ ਸਾਰਾ ਉਹਨੇ ਜਿਹੜਾ ਕਰਿਆ ਉਹ ਬਹੁਤ ਮੈਨੂੰ ਲੱਗਦਾ ਕਿ ਪੂਰੀ ਮੁਸਲਮਾਨ ਕੁੜੀਆਂ ਹੀ ਨਹੀਂ ਪੂਰੇ ਮੁਲਕ ਪੂਰੀ ਦੁਨੀਆ ਦੇ ਵਿੱਚ ਜਿੰਨੀਆਂ ਵੀ ਸਾਡੀਆਂ ਧੀਆਂ ਵਸਦੀਆਂ ਨੇ ਰਹਿੰਦੀਆਂ ਨੇ ਉਹਨਾਂ ਦੇ ਚਿਹਰੇ ਤੇ ਮੁਸਕਾਨ ਲਿਆਤੀ ਆਪਣੇ ਹੌਸਲੇ ਨਾਲ ਉਹਨੇ, ਬਿਲਕੁਲ ਹੌਸਲਾ ਪੂਰਾ ਹੈ। ਬਾਕੀ ਆ ਜਿਸ ਤਰ੍ਹਾਂ ਕਿਹਾ ਉਹਨਾਂ ਨੇ ਉਹ ਗੁੰਡਿਆਂ ਨੇ ਜਿਹੜਾ ਕੰਮ ਕਰਿਆ ਨਾ ਮਰਦਾਂ ਨੇ ਉਹਦਾ ਵੀ ਇੱਕ ਚੰਗਾ ਹੀ ਸਿਲਾ ਉਹਦਾ, ਕਿਉਂਕਿ ਜਿੰਨਾ ਚੀਜ਼ ਨੂੰ ਸਾਡੇ ਦਾ ਇਸਲਾਮ ਦੇ ਵਿੱਚ ਇਹ ਹੈਗਾ ਮੰਨਣਾ ਸਾਡਾ ਵੀ ਜਿੰਨਾ ਇਹ ਚੀਜ਼ਾਂ ਨੂੰ ਤੁਸੀਂ ਉਹ ਕਰੋਗੇ ਕੁਰਾਨ ਸ਼ਰੀਫ ਦੀ ਰਖਵਾਲੀ ਉਹ ਰੱਬ ਨੇ ਕਰਨੀ ਹੈ, ਜਾਂ ਇਹ ਚੀਜ਼ਾਂ ਦੀ ਜਿਸ ਤਰ੍ਹਾਂ ਹੁਣ ਪਹਿਲਾਂ ਬੈਂਕਾਂ ਦੇ ਵਿੱਚ ਲੱਗੀ ਲਿਖ ਕੇ ਲਗਾਇਆ ਹੁੰਦਾ ਸੀ ਵੀ ਮੂੰਹ ਢੱਕ ਕੇ ਨਹੀਂ ਆਉਣਾ, ਉੱਥੇ ਕੱਟ ਕੇ ਰੱਬ ਨੇ ਕਰਾਤਾ ਮੂੰਹ ਢੱਕ ਕੇ ਅੰਦਰ ਆਉਣਾ ਹੈ, ਵੀ ਜਿੰਨਾ ਤੁਸੀਂ ਇਹ ਚੀਜ਼ ਨੂੰ ਖਤਮ ਕਰਨ ਲੱਗੋਗੇ ਉਨਾ ਚੀਜ਼ ਇਹ ਵਧੂਗੀ ਔਰ ਅੱਗੇ ਹੋਰ ਮਤਲਬ ਲੋਕਾਂ ਦੇ ਵਿੱਚ ਕਰੇਜ਼ ਜ਼ਿਆਦਾ ਪੈਦਾ ਹੋਊਗਾ, ਜਿਵੇਂ ਸਾਡੇ ਦੁਪੱਟਾ ਹੋ ਸਕਦੇ ਨੇ ਹੁਣ ਲੋਕਾਂ ਨੂੰ ਅਵੇਅਰਨੈਸ ਦੇ ਰਹੇ ਨੇ, ਦੇਖ ਰਹੇ ਇੱਥੇ ਵੀ ਬੜੀ ਗਿਣਤੀ ਦੇ ਵਿੱਚ ਜਿਹੜੇ ਸਾਡੀਆਂ ਜਿਹੜੇ ਨਹੀਂ ਕਰਦੇ ਸੀਗੇ ਪਰਦਾ ਉਹ ਕਰਨ ਲੱਗਣਗੇ, ਜਿਸ ਤਰ੍ਹਾਂ ਹੁਣ ਪਹਿਲਾਂ ਵੀ ਕੁਛ ਦੋ ਤਿੰਨ ਸਾਲ ਪਹਿਲਾਂ ਵੀ ਚਾਰ ਸਾਲ ਪਹਿਲਾਂ ਹੀ ਚੱਲੀ ਸੀ ਔਰ ਆਪਣੇ ਆ ਬਵਾ ਲਿਆ ਕੇ ਲੋਕਾਂ ਨੂੰ ਮੂੰਹ ਢੱਕਣ ਵਾਸਤੇ ਜਿਹੜੀ ਮੈਂ ਤੁਹਾਨੂੰ ਦੱਸਿਆ ਬੈਂਕਾਂ ਦੇ ਵਿੱਚ ਅਕਸਰ ਜਗ੍ਹਾ ਤੇ ਲਿਖ ਕੇ ਲਾਇਆ ਹੁੰਦਾ ਸੀ ਮੂੰਹ ਢੱਕ ਕੇ ਅੰਦਰ ਆਉਣਾ ਅਲਾਓ ਨਹੀਂ, ਮੂੰਹ ਢੱਕ ਕੇ ਨਾ ਆਓ, ਉਹ ਨਾ ਦੀ ਜਗ੍ਹਾ ਨਾ ਕੱਟ ਕੇ ਕਈ ਬੈਂਕਾਂ 'ਚ ਲਾਇਆ, ਕੋਈ ਉਹਨੇ ਦੁਬਾਰਾ ਤਖਤੀਆਂ ਲਾਈਆਂ ਵੀ ਮੂੰਹ ਢੱਕ ਕੇ ਆਓ, ਇਹ ਚੀਜ਼ਾਂ ਇਹ ਤਾਂ ਰੱਬ ਨੇ ਮਤਲਬ ਉਲਟਾ ਫੇਰੇ ਨੇ
ਗਲਤ ਹਰਕਤਾਂ ਨੇ ਜਿਹੜੀਆਂ ਕਰ ਰਹੇ ਨੇ, ਕੁਝ ਗੰਦੇ ਅਸਰ ਹੀ ਕਹਿ ਸਕਦੇ। ਜੀ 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 ਸੋ ਬਹੁਤ ਬਹੁਤ ਸ਼ੁਕਰੀਆ ਅਬਦੁਲ ਸਤਾਰ ਸਾਹਿਬ, ਤੁਸੀਂ ਇੱਥੇ ਹੌਸਲਾ ਅਫਜ਼ਾਈ ਕਰਨ ਆਏ ਹੋ। ਅਸੀਂ ਵੀ ਖਾਸ ਗੱਲਬਾਤ ਹੈ ਜਿਹੜੀ ਬੱਤਾ ਜੀ ਹੋਰਾਂ ਨਾਲ ਕਰਨ ਆਏ ਸੀ, ਉਹਨਾਂ ਨਾਲ ਇੱਕ ਵਾਰ ਫੇਰ ਜਾਂਦੇ ਜਾਂਦੇ ਗੱਲਬਾਤ ਕਰ ਲੈਂਦੇ ਹਾਂ। ਅੱਛਾ ਬੱਤਾ ਜੀ, ਕਿੱਦਾਂ ਦਾ ਲੱਗ ਰਿਹਾ ਜਦੋਂ ਇੱਦਾਂ ਦਾ ਤੁਹਾਡੇ ਕੋਲ ਆ ਕੇ ਲੋਕ ਤੁਹਾਨੂੰ ਹੌਸਲਾ ਅਫਜ਼ਾਈ ਕਰਦੇ ਨੇ? ਬੜਾ ਚੰਗਾ ਕੰਮ ਤੁਸੀਂ ਅੱਜ ਉੱਥੇ ਸਰੰਦੀ ਗੇਟ ਦੇ ਵਿੱਚ ਕੀਤਾ, ਕਿਹੋ ਜਿਹਾ ਲੱਗ ਰਿਹਾ? ਮਾਸ਼ਾਅੱਲਾ ਬਹੁਤ ਅੱਛਾ ਲੱਗ ਰਿਹਾ ਜੀ। ਬਾਕੀ ਲੋਕ ਖੁਦ ਬਖੁਦ ਚੱਲ ਕੇ ਆ ਰਹੇ ਹਨ ਤੇ ਇਨਸ਼ਾਅੱਲਾ। ਡਿਮਾਂਡ ਕਿੰਨੀ ਕੁ ਹੋਈ ਹੈ? ਵਪਾਰੀ ਤਾਂ ਖੁਸ਼ ਹੈ। ਹਾਂ ਅਸੀਂ ਤਾਂ ਕੁਛ ਹੋ ਨਹੀਂ, ਡਿਮਾਂਡ ਤਾਂ ਇਨਕਰੀਜ਼ ਹੋ ਹੀ ਰਹੀ ਹੈ ਡੇ ਬਾਈ ਡੇ ਇਨਕਰੀਜ਼। ਦਿੱਲੀ ਤੋਂ ਮਿਲ ਰਿਹਾ ਸਮਾਨ, ਮਿਲ ਰਿਹਾ ਦਿੱਲੀ ਤੋਂ ਜਿਹੜਾ ਤੁਸੀਂ ਦਿੱਲੀ ਲੁਧਿਆਣੇ ਤੋਂ, ਜਾਂ ਨਹੀਂ ਮਿਲਦਾ? ਡਿਮਾਂਡ ਇੰਨੀ ਜ਼ਿਆਦਾ, ਪੂਰੇ ਮੁਲਕ 'ਚ ਡਿਮਾਂਡ ਹੋਈ ਹੋਈ ਹੈ। ਹਾਂ ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਮਤਲਬ ਕਿ ਕਈ ਵਾਰੀ ਸ਼ੋਰਟੇਜ ਦੀ ਹਲਕੀ ਸਾਨੂੰ ਆਵਾਜ਼ ਆ ਰਹੀ ਹੈ, ਪਲੱਸ ਰੇਟ ਇਨਕਰੀਜ਼ ਹੀ, ਪ੍ਰਾਈਸਿਸ ਵੱਧ ਰਹੇ ਨੇ, ਇਹ ਵੀ ਚੱਕਰ ਪੈ ਰਹੇ। ਅੱਛਾ, ਬਟ ਇਹ ਵੀ ਚੱਕਰ ਜੇ ਤੁਸੀਂ ਨਾ ਵਧਾ ਦਿਓ। ਨਹੀਂ ਅਸੀਂ ਤਾਂ ਤੁਹਾਨੂੰ ਪਤਾ ਹੈ ਕੀ ਕਰੇ ਅੱਜ ਅਸੀਂ, ਔਰ ਅੱਗੇ ਨੂੰ ਵੀ ਇਨਸ਼ਾਅੱਲਾ ਅਗਰ ਐਸਾ ਕੁਝ ਹੋਊਗਾ ਤਾਂ ਅਸੀਂ ਅੱਗੇ ਵੀ ਕਰਾਂਗੇ। ਜੀ ਜੀ, ਹੋਪ ਸੋ। ਜੋ ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ। ਸੋ ਇਹ ਤਸਵੀਰਾਂ ਨੇ ਤੁਹਾਨੂੰ ਅਸੀਂ ਇੱਕ ਦੁਕਾਨ ਦੀਆਂ ਦਿਖਾਈਆਂ ਨੇ, ਨੈਸ਼ਨਲ ਦੁਪੱਟਾ ਹਾਊਸ ਦੀਆਂ, ਜਿੱਥੇ ਆਪ ਮੁਹਾਰੇ ਸਾਡੀਆਂ ਬਜ਼ੁਰਗ ਔਰਤਾਂ, ਸਾਡੀਆਂ ਨੌਜਵਾਨ ਕੁੜੀਆਂ, ਸਾਡੀਆਂ ਭੈਣਾਂ ਇੱਥੇ ਆ ਰਹੀਆਂ ਨੇ, ਔਰ ਆਪ ਮੁਹਾਰੇ ਆ ਕੇ ਬੁਰਕੇ ਦੇ ਉੱਤੇ ਰਿਸਰਚ ਕਰਕੇ, ਨਕਾਬ ਦੇ ਉੱਤੇ ਰਿਸਰਚ ਕਰਕੇ, ਕੁਰਾਨ ਸ਼ਰੀਫ ਦਾ ਮੁਤਾਲਾ ਕਰਕੇ ਇੱਥੇ ਆ ਰਹੀਆਂ ਨੇ, ਤੇ ਆਪ ਮੁਹਾਰੇ ਆ ਕੇ ਬੁਰਕੇ ਦੇ ਫਾਇਦੇ ਨੇ ਦੱਸਦੀਆਂ ਨੇ, ਔਰ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਖਿਲਾਫ ਜਿੰਨੀਆਂ ਮਰਜ਼ੀ ਸਾਜ਼ਿਸ਼ਾਂ ਹੋਣ, ਉਹ ਉਹਨਾਂ ਦਾ ਜਿਹੜਾ ਜਵਾਬ ਹੈ, ਮੂੰਹ ਤੋੜ ਜਵਾਬ ਹੈ ਦੇਣ ਦੇ ਜਿਹੜੀ ਜ਼ਰੂਰਤ ਰੱਖਦੀਆਂ ਨੇ। ਅੱਜ ਮਲੇਰਕੋਟਲਾ ਦੇ ਵਿੱਚ ਜਿਹੜਾ ਪ੍ਰੋਟੈਸਟ ਵੀ ਹੋਇਆ, ਪ੍ਰਦਰਸ਼ਨ ਵੀ ਹੋਇਆ, ਵੱਡੀ ਗਿਣਤੀ ਦੇ ਵਿੱਚ ਔਰਤਾਂ ਨੇ, ਨੌਜਵਾਨ ਕੁੜੀਆਂ ਨੇ, ਔਰ ਸਾਡੇ ਨੌਨ ਮੁਸਲਿਮ ਭਾਈਚਾਰੇ ਨੇ ਵੀ ਵੱਡੀ ਗਿਣਤੀ ਦੇ ਵਿੱਚ ਉਹਨਾਂ ਦਾ ਸਾਥ ਦਿੱਤਾ। ਸੋ ਇਸ ਚੀਜ਼ ਤੋਂ ਬਾਅਦ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਜਿਸ ਤਰੀਕੇ ਨਾਲ ਨੈਗੇਟਿਵ ਚੀਜ਼ ਫੈਲਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਮੁਸਲਮਾਨ ਕੁੜੀਆਂ ਦੇ ਜਿਹੜੇ ਹੌਸਲੇ ਨੇ ਹੋਰ ਜ਼ਿਆਦਾ ਬੁਲੰਦ ਹੋਏ ਨੇ, ਔਰ ਉਹਨਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵੀ ਉਹਨਾਂ ਦੇ ਹੱਕਾਂ ਦੇ ਉੱਤੇ ਡਾਕਾ ਮਾਰਨ ਦੀ ਕਿਸੇ ਵੱਲੋਂ ਵੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਉਸਦਾ ਮੂੰਹ ਤੋੜ ਜਵਾਬ ਹੈ ਜ਼ਰੂਰ ਦੇਣਗੀਆਂ। ਕਾਸਿਫ ਫਾਰੂਕੀ, ਹਕੀਕਤ ਟੀਵੀ ਪੰਜਾਬੀ, ਮਲੇਰਕੋਟਲਾ।